वाहिगुरु जी सारंग महला पंजवा मायरी चरण ओट गही दर्शन पेख मेरा मन मोहयो दुर्मत जात बही मायरी चरण ओट गही दर्शन पेख मेरा मन मोहयो दुर्मत जात बही रहा अगह अगाध ऊंच अविनाशी कीमत जात न कही जल थल पेख पेख मन बिगस्यो पूर रहो सर्वमही दीन दयाल प्रीतम मन मोहन मिल साधह कीनो सही सिमर सिमर जीवत हर नानक जम की पीर न फही दीन दयाल प्रीतम मन मोहन मिल साधह कीनो सही सिमर सिमर जीवत हर नानक जम की पीड़ ना फही वाहिगुरु जी का खालसा वाहिगुरु जी की फतेह। सर्वकला समर्थ सतगुरु चवर शतर तख दे मालक जुगो जुग अटल बाणी दे बोहित अते ब्रह्म ज्ञान दे सागर धन श्री गुरु ग्रंथ साहिब जी की पावन पवित्र हजूरी का आनंद माण रहे परम सत्कारयोग वडभागी गुरुसवारी सतसंगी जनों वाहिगुरु जी की अपार बख्श सदका अमृत वेले गुरु के दर्शन दीदार करन दा सुभाग प्राप्त होया है। गुरबाणी का मनोहर कीर्तन गुरु के कीर्तनिया पासों आप जी सरवण कर रहे सी। श्री गुरु ग्रंथ साहिब जी की पावन बाणी की विचार जो हर रोज़ आप जी सरवण करते हो उस दे नाल संबंधित सतगुरु जी के ये पावन अमोल बचन सारंग राग विच्चों आप जी ने सरवण किते ने। मनुख की जिंदगी का मकसद परम पिता वाहिगुरु विच लिवलीन होने जिन्ना चिर यह वाहिगुरु नालों टुटिया होया है उन्ना चिर भरम भटकणा च पै के दुखी हुंदा रहिंदा है जन्म जन्मांतरा च भरम दा भटकदा रहिंदा है। वाहिगुरु जी दे दीदार विच किन्ना सुख है वाहिगुरु जी दे दीदार जिंदगी च किवें हो सकदे ने। गुरु ग्रंथ साहिब जी की पवित्र बाणी च थां थां ते सतगुरु जी ने सानू यह ज्ञान बख्शिया है। सूरज चढ़दा है ना सूर चढ़द्या ही उहदियां पहलियां किरणां जिथे भी पैंदियां ने उस अस्थान नूं अपनी रंगत दे दिंदियां ने। इह सूरज दियां पहलियां सुनहरी किरणां जे त्रेल दियां बूंदां ते पै जाण उह बूंदां भी सानूं ऐन सुनहरी नज़र आउंदियां ने। इही किरणां जे चलदे झरणे दे पाणी ते पै जाण उह झरणे दा पाणी भी बड़ा सुनहरी जिहा उह नज़र आउंदा है। ये पहलियां प्रभात दियां किरणां सुमेर पर्वत हिमालिया पर्वत दियां उच्चियां बर्फानी चोटियां ते जदों पैंदियां ने उहनूं असीं सुमेर पर्वत सुमेर दा अर्थ हुंदा सोने रंगा उह सोने रंगियां नज़र आउंदियां ने। इह तां इक दुनियावी सूरज दी गल है उह करोड़ां सूरजां नूं बनाउण वाला जो परम पिता परमात्मा है जिहदी कीर्ती करदिआं गुरदेव कहिंदे नमो सूरज सूरजे नमो चंद्र चंद्रे। ਉਹ ਸੂਰਜਾਂ ਦੇ ਸੂਰਜ ਵਾਹਿਗੁਰੂ ਜੀ ਦੇ ਦਰਸ਼ਨਾਂ ਦੀ ਝਲਕ ਜਿਸ ਨੂੰ ਪ੍ਰਾਪਤ ਹੋ ਜਾਏ ਜਾਂ ਉਹਦੇ ਦੀਦਾਰ ਜਿਸ ਨੂੰ ਮਿਲ ਜਾਣ ਉਸ ਮਨੁੱਖ ਦੀ ਅਵਸਥਾ ਕਿਹੋ ਜਿਹੀ ਬਣ ਸਕਦੀ ਹੈ। ਗੁਰਦੇਵ ਜੀ ਕਹਿੰਦੇ ਕਿ ਜਦ ਮੈਂ ਸਤਸੰਗਤ ਰਾਹੀਂ ਵਾਹਿਗੁਰੂ ਜੀ ਦੇ ਪਿਆਰ 'ਚ ਜੁੜਿਆ ਮੇਰੀ ਜ਼ਿੰਦਗੀ 'ਚੋਂ ਦੁੱਖ ਰੁੜ ਗਏ
ਜਿਵੇਂ ਸੂਰਜ ਦੀਆਂ ਕਿਰਨਾਂ ਦੇ ਨਾਲ ਹਨੇਰਾ ਭੱਜਦਾ ਹੋਇਆ ਲੱਭਦਾ ਨਹੀਂ ਹੈ, ਪਾਣੀ ਦਾ ਵਹਾਅ ਜਾਏ ਮਿੱਟੀ ਘੱਟਾ ਰੁੜਦਿਆਂ ਲੱਭਦਾ ਨਹੀਂ ਹੈ, ਇਵੇਂ ਜਦੋਂ ਵਾਹਿਗੁਰੂ ਜੀ ਦੇ ਦਰਸ਼ਨਾਂ 'ਚ ਆਪਾਂ ਜੁੜੇ, ਪਿਆਸ 'ਚ ਜੁੜੇ, ਦੁੱਖਾਂ ਨੂੰ ਭੱਜਦਿਆਂ ਰਾਹ ਨਹੀਂ ਆਉਂਦੀ। ਜੈ ਹਰ ਸਿਮਰਨ ਪਿਆ ਤੈ ਉਪਾਤ ਗਤ ਕੀਨੀ ਵੱਡ ਭਾਗੀ ਹਰ ਜਪਣਾ। ਉਹ ਵਾਹਿਗੁਰੂ ਜੀ ਦੇ ਦੀਦਾਰ ਪ੍ਰਾਪਤ ਕਿਵੇਂ ਹੋਣ, ਕਿਉਂਕਿ ਅਸੀਂ ਜਿਸ ਸੰਸਾਰ 'ਚ ਰਹਿ ਰਹੇ ਹਾਂ ਮੋਹ ਮਾਇਆ ਬੜੀ ਪ੍ਰਬਲ ਹੈ, ਇਹਦੇ ਤੋਂ ਉੱਚੇ ਉੱਠਣਾ, ਵਾਹਿਗੁਰੂ ਜੀ ਦੇ ਰੰਗ 'ਚ ਜੁੜਨਾ ਮਨੁੱਖ ਲਈ ਬੜੀ ਕਠਿਨ ਗੱਲ ਹੈ। ਸਾਡੇ 'ਤੇ ਗੁਰੂ ਸਾਹਿਬਾਂ ਨੇ ਬੜੀ ਅਪਾਰ ਕਿਰਪਾ ਕੀਤੀ ਹੈ ਜੋ ਸਾਨੂੰ ਸਤਸੰਗਤ ਬਖਸ਼ਿਸ਼ ਕੀਤੀ ਹੈ। ਇਹ ਠੀਕ ਹੈ ਕਿ ਸਤਸੰਗਤ ਦੀ ਵਡਿਆਈ ਭਾਗਾਂ ਵਾਲੇ ਜਾਣਦੇ ਨੇ, ਵਿਰਲੇ ਜਾਣਦੇ ਨੇ, ਬਹੁਤੇ ਨਹੀਂ ਜਾਣਦੇ, ਪਰ ਇਹਦੋਂ ਮਹਾਨ ਉੱਤਮ ਥਾਂ ਕੋਈ ਨਹੀਂ ਹੈ। ਗੁਰੂ ਕੀ ਬਾਣੀ ਦਾ ਇਹ ਬਚਨ ਹੈ, ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੇ ਕਰਮਾ। ਵਾਹਿਗੁਰੂ ਦੀ ਕੀਰਤੀ ਕਰਨੀ, ਸਤਸੰਗਤ ਕਰਨੀ, ਇਹ ਸਾਰੇ ਕਰਮਾਂ ਤੋਂ ਉੱਤਮ ਕਰਮ ਹੈ। ਪਰ ਕਹੋ ਨਾਨਕ ਤਿਸ ਭਇਓ ਪੁਰਾਪਤ, ਜਿਸ ਪੁਰਬ ਲਿਖੇ ਕਾ ਲੈਣਾ। ਇਹ ਦਾਤ ਮਿਲਦੀ ਵਡਭਾਗੀਆਂ ਨੂੰ ਹੈ ਜਿਨ੍ਹਾਂ ਦੇ ਪੂਰਵਲੇ ਭਾਗ ਉੱਜਲ ਨੇ। ਗੁਰਬਾਣੀ ਵਿੱਚ ਸਤਿਗੁਰੂ ਜੀ ਨੇ ਥਾਂ ਥਾਂ 'ਤੇ ਸਤਸੰਗਤ ਨਾਲ ਜੁੜਨ ਦੀ ਗੱਲ ਕਹੀ ਹੈ। ਗੁਰੂ ਕੀ ਬਾਣੀ ਦਾ ਬਚਨ ਹੈ ਕਿ ਜਦੋਂ ਵਾਹਿਗੁਰੂ ਜੀ ਦੀ ਬਖਸ਼ਿਸ਼ ਹੋਈ ਨਾ, ਸਤਸੰਗਤ ਮਿਲੀ, ਭਇਓ ਅਨੁਗ੍ਰਹਿ ਪ੍ਰਸਾਦ ਸੰਤਨ ਕੈ ਹਰ ਨਾਮਾ ਹੈ ਮੀਠਾ, ਜਨ ਨਾਨਕ ਕੋ ਗੁਰ ਕਿਰਪਾ ਧਾਰੀ ਸਭ ਅਕੁਲ ਨਿਰੰਜਨ ਡੀਠਾ। ਅਕਸਰ ਆਪਾਂ ਦੇਖਦੇ ਰੱਬ ਦੇ ਨਾਂ 'ਤੇ ਮਨੁੱਖ ਚਾਹੁੰਦਾ ਉਹਦੇ ਦੀਦਾਰ ਕਿਵੇਂ ਹੋਣ, ਰੱਬ ਦੇ ਪਿਆਰ 'ਚ ਕਿਵੇਂ ਜੁੜਿਆ ਜਾਏ। ਰੱਬ ਦੇ ਪਿਆਰ ਜੁੜਨ ਦੇ ਲਈ ਜੁਗਤੀਆਂ ਦੱਸਣ ਵਾਲੇ ਵੀ ਬੜੇ ਆ ਗਏ ਨੇ ਕਿ ਇਸ ਤਰੀਕੇ ਨਾਲ ਜੁੜਨਾ। ਹੋ ਸਕਦਾ ਉਹ ਆਪ ਵੀ ਭਾਗਾਂ ਵਾਲੇ ਜੁੜੇ ਹੋਣ, ਲੇਕਿਨ ਗੁਰਬਾਣੀ ਇਹ ਕਹਿੰਦੀ ਹੈ ਕਿ ਸਭ ਤੋਂ ਵਧੀਆ ਉੱਤਮ ਅਤੇ ਸੁਖੈਨ ਮਾਰਗ ਵਾਹਿਗੁਰੂ ਜੀ ਦੇ ਪਿਆਰ 'ਚ ਜੁੜਨ ਦਾ ਹੈ ਸਤਸੰਗਤ। ਸਾਨੂੰ ਸਾਡੇ ਸਤਿਗੁਰੂ ਜੀ ਨੇ ਇਸ ਸਤਸੰਗਤ ਦੀ ਦਾਤ ਬਖਸ਼ਿਸ਼ ਕੀਤੀ ਹੈ। ਸਾਹਿਬ ਕਹਿੰਦੇ ਭਇਓ ਅਨੁਗ੍ਰਹਿ ਪ੍ਰਸਾਦ ਸੰਤਨ ਕੈ ਹਰ ਨਾਮਾ ਹੈ ਮੀਠਾ। ਜਦੋਂ ਅਸੀਂ ਸਤਸੰਗਤ 'ਚ ਆਉਂਦੇ ਹਾਂ ਸਾਨੂੰ ਵਾਹਿਗੁਰੂ ਜੀ ਦੇ ਗੁਣਾਂ ਦਾ ਪਤਾ ਲੱਗਦਾ, ਵਾਹਿਗੁਰੂ ਜੀ ਦੀਆਂ ਵਡਿਆਈਆਂ ਦਾ ਪਤਾ ਲੱਗਦਾ, ਵਾਹਿਗੁਰੂ ਜੀ ਦੀਆਂ ਵਡਿਆਈਆਂ ਸੁਣਦਿਆਂ ਸੁਣਦਿਆਂ ਸਾਨੂੰ ਉਹਦਾ ਨਾਮ ਪਿਆਰਾ ਲੱਗਣਾ ਸ਼ੁਰੂ ਹੋ ਜਾਂਦਾ, ਉਹਦੇ ਨਾਮ ਨਾਲ ਸਾਡੀ ਸਾਂਝ ਬਣ ਜਾਂਦੀ ਹੈ। ਬਸ ਜਦੋਂ ਨਾਮ ਨਾਲ ਸਾਂਝ ਬਣ ਗਈ ਉਦੋਂ ਹੀ ਵਾਹਿਗੁਰੂ ਜੀ ਦੇ ਦੀਦਾਰ ਹੋਣੇ ਨੇ। ਗੁਰੂ ਰਾਮਦਾਸ ਜੀ ਮਹਾਰਾਜ ਦਾ ਭੈਰੋਂ ਰਾਗ ਵਿੱਚ ਇੱਕ ਪਾਵਨ ਬਚਨ ਹੈ ਕਿ ਉਹ ਪਰਮ ਪਿਤਾ ਪਰਮਾਤਮਾ ਜਿਹੜਾ ਹੈ ਉਸ ਵਾਹਿਗੁਰੂ ਜੀ ਨੂੰ ਕਿਵੇਂ ਦੇਖਿਆ ਜਾ ਸਕਦਾ। ਕਿਤ ਬਿਦ ਮਿਲੇ ਪ੍ਰਾਪਣਾ ਮੌਕੋ ਕਰੋ ਉਪਦੇਸ਼ ਹਰ ਦਾਨ, ਕੋ ਮੈਨੂੰ ਇਹ ਉਪਦੇਸ਼ ਦੇਵੇ, ਇਹ ਦਾਨ ਦੇਵੇ ਕਿ ਉਹ ਜਿਹੜਾ ਮੇਰਾ ਵਾਹਿਗੁਰੂ ਜੀ ਹੈ ਉਹ ਕਿਵੇਂ ਮਿਲ ਸਕਦਾ, ਉਹਦੇ ਕਿਵੇਂ ਦੀਦਾਰ ਹੋ ਸਕਦੇ ਨੇ। ਅਤੇ ਸਤਿਗੁਰੂ ਜੀ ਨੇ ਉੱਤਰ ਦਿੱਤਾ ਜਗਿਆਸੂ ਨੂੰ, ਸਤ ਸੰਗਤ ਮੈਂ ਹਰ ਹਰ ਵਸੈ, ਮਿਲ ਸੰਗਤ ਹਰ ਗੁਣ ਜਾਣ। ਸੰਗਤ ਵਿੱਚ ਪਰਮਾਤਮਾ ਵੱਸਦਾ ਅਤੇ ਸੰਗਤ ਵਿੱਚ ਬੈਠ ਕੇ ਵਾਹਿਗੁਰੂ ਜੀ ਦੇ ਗੁਣਾਂ ਨਾਲ ਸਾਂਝ ਪਾਓ, ਮਿਲ ਸੰਗਤ ਹਰ ਗੁਣ ਜਾਣ। ਹੁਣ ਰੱਬ ਦੇ ਗੁਣਾਂ ਦੇ ਨਾਲ ਸਾਂਝ ਬਣਨੀ ਸਤਸੰਗਤ ਵਿੱਚ ਹੈ, ਕਿਤੇ ਕਬਰਾਂ 'ਤੇ ਜਾ ਕੇ ਨਹੀਂ ਬਣਨੀ, ਕਿਤੇ ਮਿੱਟੀ ਦੀਆਂ ਢੇਰੀਆਂ ਨੂੰ ਪੂਜਿਆਂ ਨਹੀਂ ਬਣਨੀ, ਜਾਂ ਹੋਰ ਜਿਹੜੇ ਇੱਧਰ ਉੱਧਰ ਦੇ ਅਸੀਂ ਸਾਧਨ ਕਰਦੇ ਉਹਦੇ ਨਾਲ ਨਹੀਂ ਬਣਨੀ। ਗੁਰਦੇਵ ਕਹਿੰਦੇ ਸਤ ਸੰਗਤ ਮੈਂ ਹਰ ਹਰ ਵਸੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਸੰਗਤ ਵਿੱਚ ਪਰਮਾਤਮਾ ਵੱਸਦਾ, ਸੰਗਤ ਵਿੱਚ ਗੁਰੂ ਵੱਸਦਾ। ਸਤ ਸੰਗਤ ਦੇ ਰਾਹੀਂ ਵਾਹਿਗੁਰੂ ਜੀ ਦੇ ਗੁਣਾਂ ਨਾਲ ਜਾਣ ਪਛਾਣ ਪਾਓ। ਅਤੇ ਸਾਹਿਬ ਕਹਿੰਦੇ ਨੇ ਜਦੋਂ ਸਤਸੰਗਤ ਵਿੱਚ ਆਏ ਅਤੇ ਸਤਸੰਗਤ ਦੇ ਰਾਹੀਂ ਕੀ ਹੋਇਆ, ਗੁਰ ਸਤਿਗੁਰ ਪਰਸ ਭਗਵਾਨ, ਸਤਸੰਗਤ ਦੇ ਰਾਹੀਂ ਗੁਰੂ ਰਾਹੀਂ ਉਸ ਪਰਮਾਤਮਾ ਦੇ ਦੀਦਾਰ ਹੋ ਗਏ। ਗੁਰੂ ਕੀ ਬਾਣੀ ਵਾਰ ਵਾਰ ਸਾਨੂੰ ਸਤਸੰਗਤ ਨਾਲ ਜੋੜਦੀ ਹੈ। ਗੁਰੂ ਕੇ ਬਚਨ ਨੇ ਸਾਧ ਸੰਗਤ ਮਤ ਉੱਜਲ ਹੋਤ, ਸੰਗਤ ਵਿੱਚ ਆ ਕੇ ਸਾਡਾ ਮਨ ਪਵਿੱਤਰ ਹੁੰਦਾ, ਮਤ ਉੱਜਲ ਹੁੰਦੀ, ਸਾਧ ਸੰਗ ਮਲ ਲਾਥੀ। ਅੱਜ ਸਾਡੇ 'ਤੇ ਜਿਹੜਾ ਇੱਧਰ ਉੱਧਰ ਦਾ ਪ੍ਰਭਾਵ ਨਹੀਂ ਪਿਆ, ਸਾਡੇ 'ਤੇ ਅੰਦਰ ਹੀ ਪਰਮਾਤਮਾ ਬੈਠਾ ਹੋਇਆ। ਪਰਮਾਤਮਾ ਨੂੰ ਬਾਹਰੋਂ ਲੱਭਣ ਦੀ ਲੋੜ ਹੀ ਕੋਈ ਨਹੀਂ ਹੈ, ਉਹ ਕਿਹੜਾ ਬਾਹਰ ਕਿਤੇ ਗੁਵਾਚਾ ਹੋਇਆ। ਉਹਾਂ ਤਾਂ ਉਹ ਜਾਈਏ ਜੋ ਇਹਾਂ ਨਾ ਹੋਏ, ਬਾਹਰ 'ਤੇ ਲੱਭਣ ਤਾਂ ਜਾਈਏ ਜੇ ਸਾਡੇ ਹਿਰਦੇ 'ਚੋਂ ਨਾ ਹੋਵੇ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਉਹ ਸਰਵ ਵਿਆਪਕ ਹੈ, ਪਰ ਜਦੋਂ ਸਾਡੇ ਹਿਰਦੇ 'ਚ ਹੈ, ਜੇ ਸਾਨੂੰ ਹਿਰਦੇ 'ਚੋਂ ਨਹੀਂ ਲੱਭਿਆ ਤਾਂ ਬਾਹਰੋਂ ਕਿਵੇਂ ਲੱਭ ਜਾਏਗਾ। ਪਹਿਲਾਂ ਤਾਂ ਹਿਰਦੇ 'ਚ ਲੱਭਣ ਦੀ ਲੋੜ ਹੈ। ਹਿਰਦੇ 'ਚੋਂ ਜੇ ਨਹੀਂ ਲੱਭਿਆ ਉਹਦਾ ਕਾਰਨ ਇਹ ਹੈ
कि साडे अंदर बाहर दा मिट्टी खट्टा डस्ट पै पै के अंदरों असी मैले हो गए, अंदरों असी दुरमत नाल भर गए। वह जिन्ना चर दुरमत नहीं मिटदी उन्ना चर सानू अंदरों उस रब्बी जोत दे दीदार नहीं होने, प्रगास नहीं मिलना। वह दुरमत मिटण दा तरीका सतसंगत है, साध संग मल लाथी। जदों सतसंगत विच आए इत्थे आके मैल मिटी अंदरों, अंदरों असी उजल हो गए, पवित्र हो गए। पार ब्रह्म पयो साथी, वह जिस परमात्मा नूं असी बाहर लभण लई जांदे सी, दुनिया कहिंदी बड़ा दूर है, सतगुरु जी कहिंदे वह ते साडा साथी बन गया, वह ते साडा मित्र बन गया। इस करके गुरबाणी विच सतगुरु जी ने थां थां ते सतसंग दी महिमा गायन कीती है, सानूं सतसंग नाल जोड़े है। गुरु के ये पावन पवित्र बचन असी रोज पढ़ते, मेरे माधव जी सतसंगत मिले सो तरिया, गुर प्रसाद परम पद पाया, सूके काष्ट हरिया। जिहड़े सतसंगत नाल मिल गए वह तर गए, गुरु की कृपा सदका उन्होंने परम पदवी उची पदवी मिल गई। जिवें सुकी हुई लकड़ नहीं उन्होंने पानी मिल जाए, सुके दरख्त नूं हरिया हो जाता है, तेवें जदों सतसंगत विच आए साडा मन अंदरों ना सुख गया सी। सुख दर्थ हंकार विच, क्रोध विच, ईरखा विच सड़ चुका सी। अंदरों प्यार, अंदरों दया, अंदरों धर्म, अंदरों सहनशीलता, संतोख मुक चुका सी। पर जदों सतसंगत विच आए सतगुरु जी कहिंदे गुर प्रसाद परम पद पाया, सूके काष्ट हरिया। जिवें सुकी लकड़ हरी हो जाती है, तिवें सतसंगत विच आ के असीं भी हरे भरे हो गए, शुभ गुणा नाल भरपूर हो गए। धन गुरु अर्जन साहिब जी महाराज अज दे मुख वाक दे राही वाहिगुरु जी दे चरणां नाल जुड़ के दुरमत तो मुक्त होने का जो मार्ग असानू दर्शा रहे ने, आओ आपां मिल के गुरु के इन्हां पावन बचना दी विचार सांझी करिए। सतगुरु जी दे प्यार विच जुड़दियां मन बिरतियां नूं टिकाउण दे लई मुख तो सारे ही उचारण करिए जी, सतनाम वाहिगुरु साहिब जी। सारंग महला पंजवा, मायरी चरना ओट गही, दर्शन पेख मेरा मन मोहयो, दुर्मत जात बही। गुरु के ए पावन बचन गुरु ग्रंथ साहिब जी दे अंतर्गत 1225 अंक ते सुभायमान ने। सतगुरु सच्चे पातशाह जी कहिंदे माई री चरण ओट गई, माई दा अर्थ मां है। इत्थे सतगुरु जी संबोधन करके कहिंदे हे भाई, मैं वाहिगुरु जी दे चरण कमलां दा आसरा लै लिया, वाहिगुरु जी दे चरणां दा आसरा। गुरबाणी च थां थां ते बचन, हर चरण कमल की टेक, सतगुरु दित्ती तुस कह बलराम जियो। ओ वाहिगुरु जी दे पवित्र चरण कमलां दी टेक मैनू गुरु ने कृपा करके दित्ती है। वाहिगुरु जी दे चरण दा अर्थ है वाहिगुरु जी दे गुण, वाहिगुरु जी दा नाम। गुरबाणी च गुरु दे चरणां दा भी जिक्र है, वाहिगुरु जी दे चरणां दा भी जिक्र है। जदों भी चरणां दी गल आई है, चरणां दा अर्थ हुंदा है आचार, शख्सियत, किरदार, सुभाव। असीं कहिंदे ना कि फलाने दे पाए पूरनियां ते तुरे जाओ, उहदे पैरां मगर तुरे जाओ, उहदियां पैड़ां ते तुरे जाओ। दुनियावी तौर ते किसे बंदे नूं लभणा होए ते आपां देखदे हां खोजी लोक जिहड़े उह पैड़ां लभदे ने, पैड़ां लभ के उहनूं लभदे ने। इह ते दुनियावी शरीरक जीवन दी गल है, लेकिन इत्थे गल सुरत दी है। सुरत दे चरण कहड़े ने, सुरत दियां पैड़ां कहड़ियां ने? उह इह है कि जो महान हस्तियां ने उन्हां दा जो उपदेश है, उन्हां दे जो बचन ने, यह है उन्हां दे पैरां मगर चलना, यह है उन्हां दे चरणां नाल जुड़ना। सतगुरु जी ने गुरबाणी च यह गल सानूं स्पष्ट भी कर दिती है कि हिरदे चरण शब्द सतगुरु को नानक बांधियो पाल। नानक ने अपने हिरदे च गुरु के शब्द रूप चरणां दी पाल बन ली है। शब्द चरण है किते भी आ जड़ियां तस्वीरां कैलेंडर असीं घरां च लाए ने, इन्हां दीआं मूर्तां दा ध्यान धरन दी गल सतगुरु जी ने किते नहीं कही। बड़ी साजिश दे अधीन सानूं शब्द गुरु नालों तोड़िया जा रहा है, सानूं मूर्तां दे पुजारी बनाया जा रहा है। साडे वड्डे वड्डे प्रजारक मूर्ति पूजा की बड़ी प्रोड़ता करते हैं, कारण की है, वह खुश करने के लिए उन्होंने लोगों जी मूर्ति पूजा की गल करते हैं।
गुरु ग्रंथ साहिब जी ने किते सानू तस्वीर दी पूजा दी गल नहीं कही। और जे चरणा दी गल ए होए कि तस्वीर वाले चरणा दी गल, हुण इत्थे ते वाहिगुरु जी दे चरणा दी गल है, परमात्मा दे चरणा दी गल है। हुण परमात्मा दे चरण की ने? परमात्मा दे चरणा दा अर्थ है परमात्मा दे गुण, परमात्मा दा नाम। सतगुरु जी कहिंदे हे भाई, मैं तां वाहिगुरु जी दे चरणा दी ओट लै लई, आसरा लै लिया, भाव वाहिगुरु जी दा नाम ही मेरी जिंदगी दा आधार है। वाहिगुरु जी नूं चेते करदिआं करदिआं जो वाहिगुरु जी दे गुण ने ओह मेरी जिंदगी दा आसरा ने। जदों वाहिगुरु जी दे चरणा दा आसरा लै लिया, फिर दर्शन पेख मेरा मन मोहियो दुरमत जात बही। जदों चरणा दा आसरा लिया उदो वाहिगुरु जी दे दर्शन भी प्राप्त हो गए। हुण असी वाहिगुरु जी दे दर्शनां लई की करदे आ? कोई शरीर नूं कष्ट दे रहे है, भुखा रह रहे है, तप कर रहे है, हठ कर रहे है, इधर उधर नंगे पैरी फिर रहे है, कोई तीर्थां ते, कोई जंगलां ते, होर बहुत साधन कर रहे ने संसार दे लोगी। पर गुरु बाबा जी कहिंदे जदों मैं वाहिगुरु जी दे चरणां दा आसरा लिया, चरणा दा आसरा दा अर्थ है कि जो वाहिगुरु जी दे गुण ने, जो वाहिगुरु जी दा सुभाव है, उस संसार जो जीवन बतीत किया ते मैं वाहिगुरु जी दे दीदार कर ले। हुण वाहिगुरु जी दे गुण गाउंदिआं गाउंदिआं जदों असीं अंदरों निर्वैर हो जावांगे, वैर तो रहत, जदों असीं अंदरों ईरखा तो रहत हो जावांगे, लोभ तो, हंकार तो, बुराइयां तो रहत हो जावांगे, ते बाकी जो कुछ रहेगा वह साडे अंदर वाहिगुरु होएगा। साडे अंदर तां परमात्मा पहला ही है। रबी जोत गुरबाणी कहिंदी है कि सब मैं जोत, जोत है सोए तिस दै चानण, सब मैं चानण होए गुर साखी जोत प्रगट होए। वह जोत तां हर मनुख दे अंदर घट घट मैं हर जू बसै संतन कहो पुकार। वह परमात्मा दा हर हिरदे च है। हुण सानू दीदार इस करके नहीं होए कि साडे अंदर अनेक तरह के औगुण आ गए। जिवें किसे सरोवर का पानी कख कान दे नाल ढकिया जांदा है, वह कख कान परे करांगे तां ही प्रगट होएगा ना। भाई गुरदास साहब जी ने बड़िया सोहणियां उदाहरणां दे के सानू समझाया कि जैसे बसन मिल अंग संग होए है मलीन, सलल सावन मिल उजल होत है। बसन कहिंदे वस्त्रां नूं, कपड़े पा लिए आपां सवेरे पाईए शाम तक मैले हो जांदे ने, होर पाई रखो ते उहनां दा रंग ही बदल जांदा है। वह कपड़िया नूं पाणी दे नाल साबण दे नाल असीं उज्जल कर लैंदे, ऐं निखर जांदे ने, उहनां दा रंग जिहड़ा है निखर जांदा है। जैसे तो सरोवर के शिवाल के अछादिओ जल, चोर पीए निर्मल देखिए अशोत है। जिवें सरोवर दा पानी जिहड़ा है ना, वह जाले नाल कख कान नाल ढकिया जांदा है, पर उहनूं झोल के हत्थां दे नाल ना परे करके उपरों आपां कख कान वह पानी प्रगट कर लैंदे हां। जैसे निस अंधकार तार का चमत्कार होत उजियारो दिनकर कै अधोत है। निस कहिंदे रात नूं, अंधकार कहिंदे हनेरे नूं। जिवें रात नूं हनेरा हुंदा है ना, कुछ नहीं नजर आउंदा आसे पासे हनेरे च, पर जदों सूरज चढ़दा ऐन चानण हो जांदा है, सूरज दे नाल हनेरा परे हो जांदा है। कहणगे तैसे गुरु उपदेश भावनी भगत पाए, गुरमत ज्ञान त्यान जग मग जोत है। गुरु के उपदेश राही वाहिगुरु जी की भगति जुड़ के, गुरमत राही वाहिगुरु जी दे प्यार जुड़ के अंदर रबी जोत जग मगा गई, रब दी जोत दे दीदार हो गए, रब दा प्रगास हो गया। साहब जी कहिंदे जदों मैं वाहिगुरु जी दे चरणां दा आसरा लिया, भाव वाहिगुरु जी दे गुण गाउंदे आ, वह जो वाहिगुरु जी दे गुण मेरे हिरदे च आउणे शुरू हो गए, वह मेरी सुरत विच वस गए, मैं अंदरों निरवैर हो गया, निरभाउ हो गया। देखो ना, जिहड़ा बंदा निरवैर होए, जिहड़ा बंदा परोपकारी होवे, जिहड़ा बंदा बड़ा दयालु होवे, जिहड़ा बंदा बड़ा गुणां दे नाल भरपूर होए, बड़ा रहम दिल होए, बड़ा निर्माण होए, अक्सर असीं कहिंदे ते बंदा रब वरगा ही है। ये ते रब है जी, इन्ना वधिया सुभा इहदा। जदों साडे अंदरों औगुण मिट गए, वाहिगुरु जी दे चरणां दा आसरा लिया, सतगुरु जी कहिंदे दर्शन पेख मेरा मन मोहियो, वाहिगुरु जी दे दीदार कीते ना। वाहिगुरु जी दे दीदार अंदरों होने ने,
वाहेगुरु जी दे दीदार करन दे लई सुरत दा एक पद्धर हुंदा, लेवल हुंदा, उत्थे सुरत जानी चाहीदी है। अखां मीटियां रब दे दीदार नहीं आउणे, घर बार छड्डिया नहीं, अपनी सुरत दे एक लेवल ते असीं पहुंचांगे। डाक्टर है ना बनदा डाक्टर, कोई बच्चा साडा डाक्टर बने, वह पढ़ता पढ़ता उसकी सुरत का एक लैवल होंदा है जिथे जाके उन्हें शरीर का ज्ञान हो जाता है कि शरीर च यह चीज करके यह बीमारी है, यह बीमारी इदा दूर होनी है। वो सुरत है, सुरत दे विच एक ज्ञान मिल गया, उसकी सुरत का एक लैवल बन गया। कोई इंजीनियर है, कोई कारीगर है, उसकी सुरत का एक लैवल है कि वह किसी कार की आवाज तो दस देगा इहदे च ते खराबी है। ਘਰਾਂ ਚ ਆਪਾਂ ਦੇਖਦੇ ਹਾਂ ਸਾਡੀਆਂ ਮਾਤਾਵਾਂ ਬੀਬੀਆਂ ਭੈਣਾਂ ਦਾਲ ਸਬਜ਼ੀਆਂ ਬਣਾਉਂਦੀਆਂ ਨੇ, ਉਹਨਾਂ ਦੀ ਸੁਰਤ ਦਾ ਇੱਕ ਲੈਵਲ ਹੈ ਕਿ ਰੰਗ ਦੱਸ ਕੇ ਦੱਸ ਦੇਣਗੇ ਅੱਜ ਤੇ ਕੱਚੀ ਹੈ ਸਬਜ਼ੀ ਜਾਂ ਬਣ ਗਈ ਹੈ। ਕੋਈ ਉਹਨਾਂ ਨੂੰ ਦੇਖਣ ਦੀ ਲੋੜ ਨਹੀਂ, ਅਣਜਾਣ ਬੰਦਾ ਕਈ ਟਾਈਮ ਦੇਖੇਗਾ ਕਿੰਨਾ ਚਿਰ ਹੋ ਗਿਆ ਹੈ, ਕਿਹਦੇ ਤਰੀਕੇ ਨਾਲ ਰੱਖੀ ਹੈ, ਇੱਕ ਸੁਰਤ ਦਾ ਲੈਵਲ ਹੈ। ਮਨੁੱਖ ਜਿਉਂ ਜਿਉਂ ਪਰਮਾਤਮਾ ਦੇ ਪਿਆਰ ਚ ਜੁੜਦਾ ਹੈ, ਸਤ ਸੰਗਤ ਨਾਲ ਜੁੜਦਾ ਹੈ, ਜਿਉਂ ਜਿਉਂ ਉਹਦੇ ਅੰਦਰੋਂ ਔਗਣ ਮਿਟਦੇ ਨੇ, ਤਿਉਂ ਤੋਂ ਉਹਦੀ ਸੁਰਤ ਦੇ ਅੰਦਰ ਡਿਵੈਲਪਮੈਂਟ ਹੁੰਦੀ ਹੈ, ਉਹਦੀ ਸੁਰਤ ਉੱਚੀ ਉੱਠਦੀ ਹੈ, ਉਹਦੀ ਸੁਰਤ ਦਾ ਇੱਕ ਪੱਧਰ ਬਣਦਾ ਜਿੱਥੇ ਜਾ ਕੇ ਉਹਨੂੰ ਅੰਦਰੋਂ ਹੀ ਰੱਬ ਦੀ ਜੋਤ ਦਾ ਝਲਕਾਰਾ ਪੈ ਜਾਂਦਾ, ਉਹ ਰੱਬ ਦਾ ਰੂਹ ਬਣ ਜਾਂਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਮੈਂ ਜਦੋਂ ਦਾ ਵਾਹਿਗੁਰੂ ਜੀ ਦੇ ਚਰਣਾਂ ਦਾ ਆਸਰਾ ਲਿਆ, ਦਰਸ਼ਨ ਪੇਖ ਮੇਰਾ ਮਨ ਮੋਹਿਓ, ਵਾਹਿਗੁਰੂ ਜੀ ਦੇ ਦੀਦਾਰ ਜਦੋਂ ਕੀਤੇ ਨਾ, ਮੇਰਾ ਤੇ ਮਨ ਹੀ ਮੋਹਿਆ ਗਿਆ। ਮਨ ਕਿਵੇਂ ਮੋਹਿਆ ਗਿਆ? ਜਦੋਂ ਤੁਸੀਂ ਅੰਦਰੋਂ ਔਗਣਾਂ ਤੋਂ ਰਹਿਤ ਹੋ ਕੇ ਬੜੇ ਪਵਿੱਤਰ ਹਿਰਦੇ ਨਾਲ ਆਨੰਦਿਤ ਹੋਵੋਗੇ ਨਾ, ਕੋਈ ਕੰਮ ਕਰਕੇ ਤੁਹਾਨੂੰ ਆਨੰਦ ਮਿਲੇਗਾ, ਅੰਦਰੋਂ ਪਵਿੱਤਰ ਹੋਵੋਗੇ। ਦੇਖੋ ਕੰਮ ਅਸੀਂ ਬਹੁਤ ਵਧੀਆ ਵਧੀਆ ਕਰਦੇ, ਇਹ ਨਹੀਂ ਕਿ ਧਰਤੀ 'ਤੇ ਵਧੀਆ ਕੰਮ ਨਹੀਂ ਹੋ ਰਹੇ, ਲੇਕਿਨ ਧਰਤੀ 'ਤੇ ਕੰਮ ਹੋ ਰਹੇ ਨੇ, ਕੋਈ ਸ਼ੋਹਰਤ ਲਈ ਵਧੀਆ ਕਰ ਰਿਹਾ ਹੈ, ਕੋਈ ਦਿਖਾਵੇ ਲਈ ਵਧੀਆ ਕਰ ਰਿਹਾ ਹੈ, ਕੋਈ ਮਜਬੂਰੀ ਲਈ ਵਧੀਆ ਕਰ ਰਿਹਾ। ਜਿੰਨਾ ਕੁਝ ਵਧੀਆ ਹੋ ਰਿਹਾ ਜੇ ਚਾਹ ਦੇ ਨਾਲ ਕੀਤਾ ਜਾਏ। ਸਤਿਗੁਰੂ ਜੀ ਨੇ ਇੱਕ ਗੱਲ ਕਹੀ ਸੀ, ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ, ਸੇਤੀ ਖੁਸ਼ੀ ਸਵਾਰੀਏ ਨਾਨਕ ਕਾਰਜ ਸਾਰ। ਉਹ ਜਿਹੜਾ ਕੰਮ ਬੱਧੇ ਰੁੱਧੇ ਕੀਤਾ ਜਾਂਦਾ, ਉਹ ਕੰਮ ਭਾਵੇਂ ਵਧੀਆ ਵੀ ਕਿਉਂ ਨਾ ਹੋਵੇ, ਉਹਦੇ 'ਚ ਕੋਈ ਲਾਭ ਨਹੀਂ ਹੁੰਦਾ, ਨਾ ਅਸੀਂ ਉਹਦੇ ਨਾਲ ਕਿਸੇ ਦਾ ਕੋਈ ਸਵਾਰ ਸਕਦੇ ਹਾਂ, ਨਾ ਉਹਦੇ 'ਚੋਂ ਸਾਨੂੰ ਕੋਈ ਲਾਭ ਹੁੰਦਾ। ਇਸ ਕਰਕੇ ਜਿਹੜਾ ਕੰਮ ਚਾਹ ਦੇ ਨਾਲ ਕੀਤਾ ਜਾਂਦਾ, ਆਪਾਂ ਦੇਖਦੇ ਹਾਂ ਮਹਾਂਮਾਰੀ ਪਸਰੀ, ਕਈ ਲੋਕਾਂ ਨੇ ਮਜਬੂਰੀ 'ਚ ਹੀ ਉਹਨਾਂ ਨੂੰ ਫੋਟੋ ਖਿਚਾਉਣ ਲਈ ਐਵੇਂ ਅਡੰਬਰ ਜਿਹਾ ਕਰਨਾ ਪਿਆ ਜੀ, ਅਸੀਂ ਲੰਗਰ ਲਾਏ ਹੋਏ ਨੇ, ਕਿਉਂਕਿ ਲੋਕਾਂ ਦੇ ਵਿੱਚ ਆਪਣੇ ਨੰਬਰ ਬਣਾਉਣੇ ਨੇ। ਨੰਬਰ ਬਣਾਉਣ ਲਈ ਪਾਲੀਟੀਸ਼ਨ ਜਿਹੜੇ ਨੇ ਉਹਨਾਂ ਨੇ ਬੜੇ ਅਡੰਬਰ ਕੀਤੇ ਫੋਟੋ ਖਿਚਾਉਣ ਦੇ ਲਈ, ਲੋਕਾਂ ਦੇ ਵਿੱਚ ਆਪਣਾ ਭਰਮ ਭਾਵ ਪਾਉਣ ਦੇ ਲਈ। ਉਹਦੇ ਨਾਲ ਸਮਾਜ ਦਾ ਸਬਰ ਦਾ ਕੁਝ ਨਹੀਂ ਹੈ, ਨਾ ਉਹਨਾਂ ਦਾ ਕੋਈ ਸਬਰ ਦਾ ਹੈ, ਨਾ ਸਮਾਜ ਦਾ ਕੋਈ ਸਬਰ ਦਾ ਹੈ। ਸਤਿਗੁਰੂ ਜੀ ਕਹਿੰਦੇ ਕੰਮ ਕੋਈ ਵੀ ਕਰੋ, ਕੰਮ ਕੋਈ ਵੀ ਮਾੜਾ ਨਹੀਂ, ਪਰ ਸੇਤੀ ਖੁਸ਼ੀ ਸਵਾਰੀ ਹੈ ਨਾਨਕ ਕਾਰ ਸਾਰ। ਹਰ ਕੰਮ ਨੂੰ ਚਾਹ ਦੇ ਨਾਲ ਕਰੋ, ਜਿੰਨਾ ਚਾਹ ਨਾਲ ਕਰੋਗੇ ਉਹਦੇ 'ਚ ਤੁਹਾਨੂੰ ਰਸ ਮਿਲੇਗਾ, ਆਨੰਦ ਮਿਲੇਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਜਦੋਂ ਵਾਹਿਗੁਰੂ ਜੀ ਦੇ ਪਿਆਰ 'ਚ ਜੁੜੇ, ਚਾਹ ਨਾਲ ਜੁੜੇ ਨਾ, ਜਦੋਂ ਅਸੀਂ ਕੋਈ ਕੰਮ ਚਾਹ ਨਾਲ ਕਰਦੇ, ਅੰਦਰ ਇੱਕ ਆਨੰਦ ਪੈਦਾ ਹੁੰਦਾ, ਅੰਦਰ ਇੱਕ ਸਰੂਰ ਪੈਦਾ ਹੁੰਦਾ। ਉਹ ਜਿਹੜਾ ਆਨੰਦ ਹੈ ਨਾ, ਸਰੂਰ ਹੈ, ਉਹ ਵਾਹਿਗੁਰੂ ਜੀ ਦੇ ਦਰਸ਼ਨਾਂ ਦੀ ਝਲਕ ਹੈ, ਉਹ ਵਾਹਿਗੁਰੂ ਜੀ ਦੇ ਦਰਸ਼ਨਾਂ ਦਾ ਆਨੰਦ ਹੈ। ਬਸ ਉਹਦੇ ਜਦੋਂ ਤੁਸੀਂ ਉਹ ਝਲਕ, ਜਦੋਂ ਤੁਸੀਂ ਉਹ ਵਾਹਿਗੁਰੂ ਜੀ ਦੇ ਦਰਸ਼ਨਾਂ ਦਾ ਆਨੰਦ ਪ੍ਰਾਪਤ ਕਰ ਲਿਆ, ਮੇਰਾ ਮਨ ਮੋਹਿਓ, ਸਤਿਗੁਰੂ ਜੀ ਕਹਿੰਦੇ ਮੇਰਾ ਤੇ ਮਨ ਹੀ ਮੋਹਿਆ ਗਿਆ, ਮੈਂ ਵਾਹਿਗੁਰੂ ਜੀ ਦੇ ਪਿਆਰ ਜੁੜ ਗਿਆ। ਦੁਰਮਤ ਜਾਤ ਬਹੀ, ਦੁਰਮਤ ਜਿਹੜੀ ਖੋਟੀ ਮਤ ਪਹਿਲਾਂ ਮੈਨੂੰ ਬੜਾ ਪ੍ਰਭਾਵਿਤ ਕਰਦੀ ਸੀ, ਆਪਣੇ ਵੱਲ ਖਿੱਚਦੀ ਸੀ, ਬੁਰੇ ਕੰਮ ਮੈਨੂੰ ਆਪਣੇ ਵੱਲ ਖਿੱਚਦੇ ਸਨ, ਹੁਣ ਤਾਂ ਵਾਹਿਗੁਰੂ ਜੀ ਦੇ ਦਰਸ਼ਨਾਂ ਦੇ ਪਿਆਰ ਜਦੋਂ ਮੈਂ ਜੁੜਿਆ ਇਹ ਤੇ ਸਭ ਕੁਝ ਵਹਿ ਗਿਆ, ਰੁੜ ਗਿਆ, ਜਿਵੇਂ ਪਾਣੀ ਦੇ ਨਾਲ ਨਹੀਂ ਕੁਝ ਰੁੜ ਜਾਂਦਾ, ਤਿਵੇਂ ਵਾਹਿਗੁਰੂ ਜੀ ਦੇ ਦਰਸ਼ਨਾਂ ਦੇ ਆਨੰਦ ਅੱਗੇ ਇਹ ਸਭ ਕੁਝ ਰੁੜ ਗਿਆ, ਸਭ ਕੁਝ ਖਤਮ ਹੋ ਗਿਆ, ਦੁਰਮਤ ਟਿਕ ਹੀ ਨਹੀਂ ਸਕੀ। ਦੁਰਮਤ ਤਾਂ ਉਹਨਾਂ ਚਿਰ ਹੈ ਜਿੰਨਾ ਚਿਰ ਅੰਦਰੋਂ ਅਸੀਂ ਰੱਬ ਦੇ ਪਿਆਰ 'ਚ ਚਾਹ ਕਰਕੇ ਜੁੜੇ ਹੀ ਨਹੀਂ ਹੈ। ਸਤਿਗੁਰੂ ਜੀ ਨੇ ਕਿਉਂ ਕਿਹਾ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਜੀ ਦੇ ਪਿਆਰ ਜੁੜਿਆ ਕਰੋ, ਰੋਜ਼ ਸਤਸੰਗਤ ਵਿੱਚ ਆਇਆ ਕਰੋ। ਦੇਖੋ ਰੋਜ਼ ਕਰਦਿਆਂ ਕਰਦਿਆਂ ਕਦੀ ਤੇ ਚਾਹ ਜਾਗੇਗਾ ਨਾ, ਰੋਜ਼ ਆਪਾਂ ਕੋਈ ਕੰਮ ਕਰੀਏ ਕਿਸੇ ਨਾ ਕਿਸੇ ਦਿਨ ਤੇ ਸਾਡਾ ਚਾਹ ਦੇ ਨਾਲੋਂ ਕੰਮ ਹੋ ਹੀ ਜਾਂਦਾ, ਕੋਈ ਵੀ ਕੰਮ ਹੋਏ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਰੋਜ਼ ਸਤਸੰਗਤ ਵਿੱਚ ਆਓ, ਰੋਜ਼ ਗੁਰਬਾਣੀ ਪੜ੍ਹੋ, ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਜੀ ਦੇ ਪਿਆਰ ਜੁੜ ਕੇ ਉਹਦਾ ਸ਼ੁਕਰਾਨਾ ਕਰੋ, ਉਹਦੇ ਗੁਣ ਗਾਇਨ ਕਰੋ। ਗੁਰੂ ਬਾਬਾ ਜੀ ਕਹਿੰਦੇ ਨੇ ਜਦੋਂ ਮੈਂ ਵਾਹਿਗੁਰੂ ਜੀ ਦੇ ਦਰਸ਼ਨ ਦੇਖੇ, ਵਾਹਿਗੁਰੂ ਜੀ ਦੇ ਪਿਆਰ ਦਾ ਆਨੰਦ ਮਾਣਿਆ, ਮੇਰਾ ਤੇ ਮਨ ਮੋਹਿਆ ਗਿਆ, ਮੇਰਾ ਮਨ ਖਿੱਚਿਆ ਗਿਆ, ਹੁਣ ਮੇਰੇ ਅੰਦਰੋਂ ਦੁਰਮਤ ਜਾਤ ਬਹੀ, ਮੇਰੇ ਅੰਦਰੋਂ ਦੁਰਮਤ
खोटे गुण जेड़े सन, खोटी मत, वो तो रुड़दी जा रही है, हुण खत्म होंदी जा रही है। रहाव अगह अगाध ऊच अविनाशी, कीमत जात न कही। सतगुरु सच्चे पातशाह जी कहिंदे जिहड़ा परमात्मा है ना, अगह अगाध ऊच अविनाशी। अगह दा अर्थ है कि ओनू आपां ओनू गाह नहीं सकदे, जिवें किसे चीज नू आपां थाह पा लैंदे, पानी है ना, पानी दी डूंघाई दा पता लगा लैंदे आपां कि पानी किन्ना कु डूंघा है। अगाध अर्थ के जिस परमात्मा दे गुणां दा असीं पारावार ही ना पा सकीए, अगाध ओ अगाध है, परे तो परे है, अत डूंघा है, गंभीर है, ऊच अविनाशी ओ बड़ा उच्चा है, सब तो उच्चा है, अत उच्चा तां का दरबारा, अंत नहीं किस पारावारा। ऊचे ते ऊचा प्रवथान, सारिया वड्डियां तो ओ वड्डा है, सारिया तो ओ उच्चा है, अविनाशी जेड़ा ओ नासी कदी नहीं हुंदा, जेड़ा सदा कायम रहन वाला है। कीमत जात न कही। सतगुरु जी कहिंदे मैं वाहेगुरु जी दे चरणां दा आसरा लिया, वाहेगुरु जी दे दर्शनां दी जदों झलक प्राप्त कीती, मेरा मन मोहया गया, मेरे अंदरों अवगुण दुरमत मिट गई। ओ परमात्मा जेड़ा अगाध बोध है, ओ परमात्मा जेड़ा अत उच्चा है, अविनाशी है, ओदी तां कीमत ही नहीं बयान कीती जा सकती। ओदे दर्शनां दा आनंद की है, इहनूं वी बयान नहीं कीता जा सकदा। बाबा कबीर साहब जी ने कहा सी, कबीर चरण कमल की मौज को कहो कैसे अनुमान, कहबे कहो शोभा नहीं देखा ही परवान। वाहेगुरु जी दे चरण कमलां दी जो मौज है, जो सुख है, उनु किवें बयान कीता जाए। कहिंदे असी लवजां दे रही ते उहदी शोभा कर ही नहीं सकदे, मुख तो उदी महिमा बयान नहीं कर सकते। तो जिन्ना देखे है, जिन्ना माने है, उन्होंने पता है कि वाहेगुरु जी के चरणों का आनंद की है, सुख की है। तो सतगुरु सच्चे पातशाह जी कहिंदे कीमत जात न कही। वाहेगुरु जी के दर्शनों की कीमत बयान नहीं की जा सकती, वर्णन नहीं की जा सकती। जल थल पेख, पेख मन बिकसियो, पूर रहो सर्वमई। हुण जदों मैं वाहेगुरु जी दे चरणां नाल जुड़िया, वाहेगुरु जी दे चरणां नाल जुड़ के मैं अंदरों बाहरों उस वाहेगुरु जी दे दीदार कर ले, जदों अंदरों वाहेगुरु जी दे दीदार कीते, हुण मैं जिधर देखदा हाँ, जल थल पेख, पेख मन बिकसियो, जल विच थल विच सारे थावां ते उस वाहिगुरु जी नूं देख देख के मेरा मन बिकस गया, खिड़ गया, विगास विच आ गया। एक तो हुंदा है ना कि दुनियावी तौर ते कोई चीज़ असीं देखी तो खुश होंदे हां, एक मन दा खिड़ना हुंदा है, एक रूह दा खिड़ना हुंदा है। जदों मैं वाहिगुरु जी दे दीदार कीते ते मेरा अंदर खिड़ गया, अंदर विगास आ गया। जिवें कमल खिड़े किन्ना सुंदर लगदा, सूरज नूं देख के कमल खिड़दा है, सूरज दे चन नाल कमल खिड़दा। पर जो असीं वाहिगुरु जी दे चानण चावांगे, वाहिगुरु जी दे प्यार जुड़ांगे, साडा अंदर खिड़ेगा, साडा अंदर जिहड़ा उत्थे विगास आएगा। साडे हिरदे नूं कमल दे नाल तुलना दित्ती है गुरबाणी दे विच। कमल जिहड़ा ना सूरज तों बिना नहीं खिड़ सकदा, जदों सूरज डुबदा है कमल बंद हो के मूदा जिहा हो जांदा है। मनुख दा मन जिहड़ा है उह परमात्मा दे प्यार तों बिना खिड़ ही नहीं सकदा। ये दुनियावी पदार्थ जिहड़े ने, इन्हां दे रहे माड़ी मोटी दुनियावी खुशी मिल सकती है, सानू दुनियावी लोड़ां पूरियां हो सकदियां ने, पर जिन्हों असीं विगास कहने आ, खेड़ा कहने, आनंद कहने आ ना, वह केवल तो केवल वाहिगुरु जी दे प्यार विच जुड़ के ही है। जिवें सूरज नाल जुड़ के कमल खिड़दा है, मन वाहिगुरु जी दे प्यार जुड़ के खिड़दा है। कहिंदे जदों मैं जिधर देखा जल थल पेख, पेख मन बिकसियो, जिधर भी मैं नजर मारदा हाँ, पानी विच, धरती विच, हर थां ते उस वाहिगुरु जी दे दीदार हो गए। हुण ते मेरा मन खिड़ गया, विगास आ गया, पूर रहो सर्वमही। हुण मैं देखिया कि वह परमात्मा सारे थावां ते व्यापक है, पूर्ण है, पूर्ण दा अर्थ है रमिया होया, भरिया होया सारे थावां ते, सब मही सारी धरती ते सारे थावां ते वह रमिया होया। दीन दयाल
प्रीतम मनमोहन मिल साध कीनो सहे। सवाल है कि वो वाहिगुरु जी दे दीदार होए किवें। सतगुरु जी कहिंदे जदों मैं उहदे चरणां दा आसरा लिया। हुण वाहिगुरु जी दे चरणां दा आसरा सानूं कित्थों मिले, वाहिगुरु जी दे चरणां नाल साडी सांझ किवें बणे, सानूं ते पता ही नहीं वाहिगुरु जी दे चरण की ने। सतगुरु जी ने कहा कि वाहिगुरु जी दे चरणां नाल सांझ पाउण दे लई एक थां है, वह है सत संगत। मिल साध कीनो सही, साधां दा अर्थ साध संगत है। जदों मैं सत संगत विच आया, सत संगत दे राही मैनूं यकीन हो गया कि वाहिगुरु सर्व व्यापक सही हो गया। आपां कहिंदे गल सही है, सच है। संगत दे राही इह गल मेरे मन अंदर यकीन हो गया कि परमात्मा सारे थावां ते है, वह सर्व व्यापक है। ते ओ परमात्मा जेड़ा दीन दयाल प्रीतम मनमोहन, दीन दा अर्थ है दुखी गरीब। ओ वाहिगुरु जी दीना दे उपर सदा दया करन वाला। ओ वाहिगुरु जी प्रीतम दा अर्थ प्यारा, मनमोहन दा अर्थ जेड़ा मन नू मोह लैण वाला है। जेड़ा भी उहदे प्यार जुड़ेगा उहदे मन नू मोह लैण वाला, इन्ना ओ गुणा भरपूर है। सतगुरु जी कहिंदे उहदे गुण ने परमात्मा दे, जिस परमात्मा दे चरणां नाल आपां जुड़े हां उहदे इह गुण ने कि उह दीन दर्द निवार ठाकर राखे जन की आप। उह दीना दुखियां दा दुखां नूं दूर करन वाला है, उह दयालू है। क्योंकि संसार च भी बड़े बड़े वड्डे लोग ने, सतगुरु जी ने उस परमात्मा नूं सब तों उच्चा किया, वड्डियां तों वड्डा किया। संसार च बड़े लोग ने जिहड़े अपने आप नूं वड्डियां गिणदे ने, लेकिन वह जिहड़े वड्डे ने उह दुखियां दे दुख तां नहीं दूर करदे। आपां देखदे बहुती दुनिया वड्डियां करके दुखी है, आम लोगों करके दुखी नहीं है। बहुते जिहड़े अपने आप नूं वड्डियां गिणदे ने उह समाज दे दुखां दा कारण बन जांदे ने। कई वारी सारे तां नहीं, पर कई वारी बहुते अपने आप नूं वड्डे समझण वाले गरीबां दा उजाड़ा करना शुरू कर दिंदे ने। समाज नूं तबाह कौन कर रहे है, उहदे च बहुता योगदान उहनां दा जिहड़े अपने नूं वड्डियां गिणदे, होर वड्डे बनना चाहुंदे, होर वड्डे बनना चाहुंदे, लोकां दा खून ही पी चले जांदे ने। समाज दे विच नशे कौन प्रचार रहे है, गरीब तो नहीं प्रचार रहे, गरीब कोल तो टाइम ही नहीं है। इह उह ने जिन्हां दा इको एक तरीका के पैसे होर कमाउणे ने, नशे वेच के कमा लो। उह अपने आप नूं वड्डे गिणदे ने, बैठे हुक्म चलाउंदे ने। इस करके दुनियावी तौर ते को जिन्ना मर्जी वड्डा होवे उह दुखियां दे दुख दूर नहीं कर सकदा। लोकां नूं दुखी तां कर सकदा है, लेकिन दुखियां दे दुख दूर नहीं कर सकदा। जदों कोई परमात्मा दे प्यार जुड़ जांदा फिर अपने आप नूं वड्डा गिणदा ही नहीं है, फिर अपने आप नूं वड्डा नहीं गिणदा, उत्थे अपने आप नूं नीवां गिणदा, सगों उह अपने आप नूं दास गिणदा। जिहड़ा अपने आप नूं वड्डा गिणदा जां असीं जिहनूं जाणदे हां कि इह आर्थिक तौर ते जां बाहरी तौर ते बड़ा वड्डा है, उह कदी दुखियां दे दुख दूर नहीं करदा। जे कितें थोड़ा बहुता करेगा ना लोकां ने एवें हंझू पूंझण दे लई, अपने स्वार्थ दे लई, मजबूरी विच स्वार्थ दे लई। आपां देखदे हां इलैक्शन आ जाए उहदे बाद फिर गफे देने शुरू करदे ने, शड्यूल कास्ट नूं ऐ को देता है, फलाने नूं ऐ दे दिता है, फलाने नूं ऐ दिता है। की है, एक सिर्फ तो सिर्फ लोगों नूं चोगा पाउण दे लई, इह कोई लोगों के दुख दूर करन लई नहीं है। साडी गौरमेंट तां ही तुहानूं दाल फ्री देवांगे, तुहानूं बिजली फ्री देवांगे, लोगों नूं मूर्ख बनाउण लई फ्री देनी ते एजुकेशन दिओ। तुसीं डिवेलप मुलकां विच जाओ, उन्हां दी खुशहाली दा कारण यह नहीं कि वह फ्री चीज़ां दिंदे, उत्थे कोई चीज़ फ्री नहीं है, सगों महंगी है, साडे नाल भी महंगी है, कोई चीज़ फ्री नहीं दिंदे। वह फ्री दिंदे ने एजुकेशन, विद्या, एजुकेट होके अपनी किरत करो, मुल्क भी डिवेलप होए। हुण मुल्क नूं बर्बाद करन ते तुले होए ने साडे लोग, बिजली फ्री देवांगे, राशन फ्री देवांगे, कमाल दी गल है। ये धरती का राजा बंदा इन्हू मंगता बना के रख दिता इन्होंने लोगों ने, तो असी भी साड़ी भी सुरत यह जी है कि फ्री वल साडा जाण नू मन बहुता करदा। देखो जी अगलियां क्या फ्री देणगे। मनुख की इस जिहड़ा साडा अखित है ना अपने मुल्क का, इस मुल्क के लोगों की एक सोच बना दिती गई, साइकी बना दिती गई कि फ्री विच जो मिले तो वधिया है। इस करके ही तो लारा लाया सानू, इत्थे दान पुन करोगे अगे स्वर्ग मिलेगा, जिथे बैठिया मौजां माणनियां पैणियां, कुछ नहीं करना पेगा, स्वर्ग मिलेगा। बड़ियां मौज बहारां ने उत्थे, खाण पीण दीआं मौजां ने, बड़े सुखां दे साधन ने, मौज मेले ने। ते ओ फ्री दे स्वर्ग लैण वालिआं ने ना
बस अपना दान करना शुरू करता, सोना दान करना शुरू करता। इथों तक कमले लोग इस धरती ते होए जिन्होंने अरपे नार शिंगार समेत अपनिया धर्म पत्तियां नूं ऐ शिंगार के वह भी दान करनिया शुरू कर दित्तियां। इस मुल्क दा इतिहास है, इत्थे ते लोकी अपनिया पत्नियां जुए सहार दे के वड़े वड़े गिने जांदे ने, जुए सहार दित्तियां पत्नियां उन्होंने। यह इतिहास है इथों दा, यह साइकी है इस मुल्क की बनाई हुई धार्मिक लोगों ने इस मुल्क नूं तबाह करन दे लई। इस करके जो परमात्मा है वह वड्डियां तों वड्डा है, जिहड़े लोग अपने आप नूं वड्डियां गिणदे ने ਉਹ ਕਿਸੇ ਦੁਖੀ ਦਾ ਦੁੱਖ ਦੂਰ ਨਹੀਂ ਕਰ ਸਕਦੇ। ਵੱਡਾ ਉਹ ਹੈ ਜਿਹੜਾ ਦੁਖੀਆਂ ਦਾ ਦੁੱਖ ਦੂਰ ਕਰੇ। ਗੁਰੂ ਨਾਨਕ ਸਾਹਿਬ ਜੀ ਨੂੰ ਕਿਉਂ ਵੱਡਿਆਂ ਸੀ ਕਹਿੰਦੇ ਹਾਂ? ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੇ ਨੀਚਾ ਅੰਦਰ ਨੀਚ ਜਾਤ, ਨੀਚ ਹੁਆ ਤਾਂ ਨੀਚ, ਨਾਨਕ ਤਿਨਕੇ ਸੰਗ ਸਾਥ, ਵੱਡਿਆਂ ਸਿਉਂ ਕਿਆ ਰੀਸ। ਉਹ ਨੀਵਿਆਂ ਦੀ ਸੰਗਤ ਵਿੱਚ ਬੈਠ ਕੇ ਆਪਣੇ ਆਪ ਨੂੰ ਵੱਡਿਆਂ ਗਿਣਦੇ ਨੇ। ਗੁਰਬਾਣੀ ਕਹਿੰਦੀ ਵੱਡਾ ਕੌਣ ਹੈ? ਧਰਤ ਰਾਜੂ ਤੋਲੀਐ ਨਿਵੇ ਸੋ ਗੌਰਾ ਹੋਏ। ਵੱਡਾ ਉਹ ਹੈ ਜਿਹੜਾ ਨਿਰਮਾਣਤਾ ਚ ਰਹਿੰਦਾ, ਵੱਡਾ ਉਹ ਹੈ ਜਿਹੜਾ ਦੁਖੀਆਂ ਦੇ ਦੁੱਖ ਦੂਰ ਕਰਨ ਵਾਲੇ ਬੰਨੇ ਲੱਗਦਾ, ਜਿਹੜਾ ਦੁਖੀਆਂ ਦੇ ਦੁੱਖ ਦੂਰ ਕਰਦਾ ਉਹ ਵੱਡਾ ਹੈ, ਲੋੜਵੰਦਾਂ ਦੀਆਂ ਲੋੜਾਂ ਪੂਰੀਆਂ ਕਰਦਾ ਉਹ ਪਰਮਾਤਮਾ ਜਿਹੜਾ ਦੀਨ ਦਿਆਲ ਪ੍ਰੀਤਮ ਮਨ ਮੋਹਨ, ਉਹ ਦੀਨਾਂ ਦੇ ਉੱਪਰ ਦਇਆ ਕਰਨ ਵਾਲਾ ਹੈ ਵਾਹਿਗੁਰੂ। ਦੀਨ ਮਹਿਣਾ ਦੁਖੀ, ਦੇਖੋ ਇਸ ਧਰਤੀ ਤੇ ਗਰੀਬਾਂ ਦਾ ਕੋਈ ਰਿਸ਼ਤੇਦਾਰ ਨਹੀਂ ਹੈ। ਬੰਦੇ ਕੋਲ ਧਨ ਹੋਏ, ਦੌਲਤ ਹੋਏ, ਸ਼ੋਹਰਤ ਹੋਏ, ਫਿਰ ਰਿਸ਼ਤੇਦਾਰੀਆਂ ਬਣਾਉਣੀਆਂ ਕੋਈ ਔਖੀਆਂ ਨਹੀਂ ਹੈ। ਫਿਰ ਤੇ ਖਾ ਮਖਾਈ ਸੰਬੰਧ ਬਣਦੇ ਚਲੇ ਜਾਂਦੇ ਨੇ, ਹਰ ਕੋਈ ਤੁਹਾਨੂੰ ਆਪਣਾ ਹੀ ਗਿਣੇਗਾ। ਅਤੇ ਜੇ ਕਿਤੇ ਦੁਨਿਆਵੀ ਸ਼ੋਹਰਤ ਨਾ ਰਹੇ, ਦੁਨਿਆਵੀ ਦੌਲਤ ਨਾ ਰਹੇ, ਕਿਉਂਕਿ ਇਹੋ ਜਿਹੇ ਦਿਨ ਵੀ ਆ ਜਾਂਦੇ ਨੇ ਜ਼ਿੰਦਗੀ 'ਚ, ਉਤਰਾਅ ਚੜਾਅ ਚੱਲਦੇ ਨੇ, ਇਹ ਕੁਦਰਤ ਦੇ ਰੰਗ ਨੇ। ਅਤੇ ਫਿਰ ਆਪਾਂ ਦੇਖਦੇ ਹਾਂ ਰਿਸ਼ਤੇਦਾਰ ਵੀ ਮੂੰਹ ਮੋੜ ਜਾਂਦੇ ਨੇ, ਆਪਣੇ ਵੀ ਮੂੰਹ ਮੋੜ ਜਾਂਦੇ ਨੇ, ਕਿੰਨੇ ਮੰਗਣਾ ਹੀ ਆ ਸਾਡੇ ਕੋਲ, ਹੋਰ ਕੀ ਕਰਨਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਉਹ ਪਰਮਾਤਮਾ ਇਸ ਕਰਕੇ ਵੱਡਾ ਹੈ, ਮਹਾਨ ਹੈ ਕਿ ਪਰਮਾਤਮਾ ਦੀਨਾਂ ਦੇ ਉੱਪਰ ਦਇਆ ਕਰਨ ਵਾਲਾ, ਗਰੀਬਾਂ ਦੇ ਉੱਪਰ ਦਇਆ ਕਰਨ ਵਾਲਾ ਹੈ। ਸਤਿਗੁਰੂ ਜੀ ਕਹਿੰਦੇ ਪ੍ਰੀਤਮ ਮਨ ਮੋਹਨ, ਉਹ ਪਿਆਰਾ ਹੈ, ਮਨ ਨੂੰ ਮੋਹ ਲੈਣ ਵਾਲਾ ਹੈ। ਮਿਲ ਸਾਧ ਕੀਨੋ ਸਹੀ, ਸਤ ਸੰਗਤ ਵਿੱਚ ਜਦੋਂ ਆਏ ਤੇ ਸਤ ਸੰਗਤ ਦੇ ਰਾਹੀਂ ਉਹ ਪਰਮਾਤਮਾ ਦੇ ਦੀਦਾਰ ਸਾਨੂੰ ਹੋਏ। ਵਾਹਿਗੁਰੂ ਜੀ ਦੇ ਚਰਨਾਂ ਦੀ ਓਟ ਲਈ, ਸਤਿਗੁਰੂ ਜੀ ਕਹਿੰਦੇ ਮਾਇਰੀ ਚਰਣੈ ਓਟ ਗਹੀ, ਹੇ ਮਾਂ ਹੇ ਭਾਈ ਮੈਂ ਵਾਹਿਗੁਰੂ ਜੀ ਦੇ ਚਰਨਾਂ ਦਾ ਓਟ ਆਸਰਾ ਲਿਆ ਤਾਂ ਮੈਨੂੰ ਵਾਹਿਗੁਰੂ ਜੀ ਦੇ ਦੀਦਾਰ ਹੋਏ। ਹੁਣ ਉਹ ਵਾਹਿਗੁਰੂ ਜੀ ਦੇ ਚਰਨਾਂ ਦਾ ਓਟ ਆਸਰਾ ਮਿਲੇ ਕਿਵੇਂ ਸਾਨੂੰ, ਅਸੀਂ ਦੁਨਿਆਵੀ ਲੋਕ ਉਹਦੇ ਨਾਲ ਕਿਵੇਂ ਜੁੜ ਸਕੀਏ? ਸਤਿਗੁਰੂ ਜੀ ਕਹਿੰਦੇ ਉਹ ਤਰੀਕਾ ਹੈ ਸਤ ਸੰਗਤ। ਮਿਲ ਸਾਧਾਂ ਕਿਨੋਂ ਸਹੀ, ਸਾਧੂ ਪੁਰਖਾਂ ਸਤ ਸੰਗਤ ਵਿੱਚ ਆ ਕੇ ਉਹ ਵਾਹਿਗੁਰੂ ਜੀ ਦੇ ਦੀਦਾਰ ਮੈਨੂੰ ਪ੍ਰਾਪਤ ਹੋ ਗਏ, ਉਹਦੇ ਨਾਲ ਮੇਰੀ ਸਾਂਝ ਬਣ ਗਈ। ਭਗਤ ਸਾਹਿਬ ਜੀ ਦਾ ਇੱਕ ਬੜਾ ਪਿਆਰਾ ਬਚਨ ਹੈ ਕਿ ਸਾਧ ਸੰਗਤ ਬਿਨ ਭਾਉ ਨਹੀਂ ਉਪਜੇ, ਭਾਵ ਬਿਨ ਭਗਤ ਨਾ ਹੋਏ ਤੇਰੀ। ਸਾਧ ਸੰਗਤ ਤੋਂ ਬਿਨਾਂ ਵਾਹਿਗੁਰੂ ਜੀ ਦਾ ਪਿਆਰ ਸਾਡੇ ਹਿਰਦੇ 'ਚ ਪੈਦਾ ਨਹੀਂ ਹੋਣਾ, ਪਿਆਰ ਤੋਂ ਬਿਨਾਂ ਵਾਹਿਗੁਰੂ ਜੀ ਦੀ ਭਗਤੀ ਨਹੀਂ ਹੋਣੀ। ਜੋ ਮਰਜ਼ੀ ਕਰੀ ਜਾਈਏ, ਅਸੀਂ ਭਗਤੀ ਦੇ ਨਾਂ 'ਤੇ ਅੱਖਾਂ ਮੀਟੀ ਜਾਈਏ, ਪਾਠ ਕਰੀ ਜਾਈਏ, ਜਪ ਕਰੀ ਜਾਈਏ, ਤਪ ਕਰੀ ਜਾਈਏ, ਤੀਰਥਾਂ 'ਤੇ ਫਿਰਦੇ ਰਹੀਏ, ਪਰ ਜੇ ਅੰਦਰ ਪਿਆਰ ਹੀ ਨਹੀਂ ਹੈ ਤਾਂ ਪਿਆਰ ਤੋਂ ਬਿਨਾਂ ਤਾਂ ਗਾਵਿਆ ਸੁਣਿਆ ਥਾਂ ਹੀ ਨਹੀਂ ਪੈ ਸਕਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿੰਨੇ ਕਲੀਅਰ ਸਪਸ਼ਟ ਬਚਨ ਕਹੇ ਨੇ ਕਿ ਕਹਾਂ ਪਿਓ ਜੋ ਦੋ ਲੋਚਨ ਮੂੰਦ ਕਹਿ, ਬੈਠ ਰਹੇ ਹੋ ਬਖ ਧਿਆਨ ਲਗਾਇਓ, ਨਹਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਏ ਪਰ ਲੋਕ ਗਵਾਇਓ, ਬਾਸ ਕੀ ਉਹ ਬਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਬਿਤਾਇਓ, ਸਾਚ ਕਹੂੰ ਸੁਣ ਲਿਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਤਿਗੁਰੂ ਜੀ ਕਹਿੰਦੇ ਇਹ ਗੱਲ ਸੱਚ ਸੁਣ ਲਓ, ਸਾਰੇ ਸੁਣ ਲਓ, ਕਿ ਜਿਹੜਾ ਪਿਆਰ ਕਰੇਗਾ ਪਰਮਾਤਮਾ ਨਾਲ, ਗੋਬਿੰਦ ਭਾਉ ਭਗਤ ਦਾ ਭੁੱਖਾ ਹੈ। ਭਗਤ ਜੀ ਨੇ ਇੱਕ ਥਾਂ 'ਤੇ ਬਚਨ ਕਹੇ ਨੇ ਕਿ ਆਪਣ ਬਾਪੇ ਨਾ ਹੀ ਕਿਸੇ ਕੋ, ਭਾਵਨ ਕੋ ਹਰ ਰਾਜਾ। ਔਰ ਰੱਬ ਕਿਸੇ ਦੇ ਪਿਓ ਦਾ ਨਹੀਂ ਹੈ ਕਿ ਜਦੋਂ ਮਰਜ਼ੀ ਮੈਂ ਉਹਨੂੰ ਪ੍ਰਾਪਤ ਕਰ ਲਾਂ। ਕੋਈ ਇਹ ਕਹੇ ਜੀ ਮੈਂ ਉੱਚੇ ਘਰਾਣੇ ਜੰਮੀਆਂ ਮੈਨੂੰ ਰੱਬ ਮਿਲਣਾ, ਜਾਂ ਮੈਂ ਚਿੱਟੇ ਕੜੇ ਕੱਪੜੇ ਪਾਏ ਨੇ ਮੈਨੂੰ ਰੱਬ ਮਿਲਣਾ। ਆਪਣ ਬਾਪੇ ਨਾ ਹੀ ਕਿਸੇ ਕੋ, ਉਹ ਕਿਸੇ ਦੇ ਪਿਓ ਦਾ ਨਹੀਂ ਹੈ ਕਿ ਦਾਵਾ ਕਰੇ ਕਿ ਮੈਨੂੰ ਰੱਬ ਮਿਲਣਾ। ਇਹ ਤੇ ਭਾਵਨ ਕੋ ਹਰ ਰਾਜਾ, ਇਹ ਤੇ ਭਾਵਨਾ ਦੇ ਨਾਲ ਹੈ, ਸ਼ਰਧਾ ਦੇ ਨਾਲ ਹੈ। ਉਹ ਸ਼ਰਧਾ ਇੱਕ ਜੁੱਤੀਆਂ ਗੰਢਣ ਵਾਲੇ ਦੇ ਮਨ 'ਚ ਆ ਜਾਏ ਤੇ ਉਹ ਵੀ ਰੱਬ ਦੇ ਵਿੱਚ ਲਿਵਲੀਨ ਹੋ ਜਾਂਦੇ। ਉਹ ਸ਼ਰਧਾ ਇੱਕ ਹਾਲ ਵਾਹੁਣ ਵਾਲੇ ਦੇ ਮਨ 'ਚ ਆ ਜਾਏ ਤੇ ਉਹ ਵੀ ਰੱਬ ਦਾ ਰੂਹ ਬਣ ਜਾਂਦਾ ਹੈ। ਉਹ ਸ਼ਰਧਾ ਕਿਸੇ ਦੁਕਾਨ 'ਤੇ ਬੈਠੇ ਦੇ ਮਨ 'ਚ ਆ ਜਾਏ, ਭਾਵਨਾ ਪਿਆਰ।
ਹੁਣ ਇਹ ਪਿਆਰ ਸਾਡੇ ਅੰਦਰ ਪੈਦਾ ਕਿਵੇਂ ਹੋਏ? ਸਤਿਗੁਰੂ ਜੀ ਕਹਿੰਦੇ ਉਹ ਹੈ ਸਾਧ ਸੰਗਤ। ਸਾਧ ਸੰਗਤ ਬਿਨ ਭਾਉ ਨਹੀਂ ਉਪਜੇ। ਜਿਉਂ ਜਿਉਂ ਅਸੀਂ ਸਤ ਸੰਗਤ ਨਾਲ ਜੁੜਦੇ ਹਾਂ, ਸਤ ਸੰਗਤ ਵਿੱਚ ਉਸ ਪਰਮਾਤਮਾ ਦੀ ਸਿਵਤ ਸਲਾਹ ਸੁਣਦੇ, ਉਹਦੀਆਂ ਵਡਿਆਈਆਂ ਸੁਣਦੇ ਹਾਂ, ਸਤ ਸੰਗਤ ਵਿੱਚ ਵਾਹਿਗੁਰੂ ਜੀ ਦੇ ਪਿਆਰ 'ਚ ਜੁੜੇ ਹੋਏ ਲੋਕਾਂ ਕੋਲ ਬੈਠਦੇ ਹਾਂ, ਉਹ ਜਿਹੜਾ ਉਸ ਸਥਾਨ ਦੀ ਇਨਵਾਇਰਮੈਂਟ ਹੁੰਦੀ ਹੈ, ਵਾਤਾਵਰਨ ਹੁੰਦਾ, ਜਾਂ ਜਿਹਨੂੰ ਆਪਾਂ ਕਹਿੰਦੇ ਕਿ ਉੱਥੋਂ ਦਾ ਪ੍ਰਭਾਵ ਹੁੰਦਾ, ਉਹਦੇ ਨਾਲ ਸਾਡੇ 'ਤੇ ਵੀ ਅਸਰ ਪੈਂਦਾ ਹੈ। ਉੱਤਮ ਸੰਗਤ ਉੱਤਮ ਹੋਵੇ, ਗੁਣ ਕੋ ਧਾਵੇ ਔਗੁਣ ਧੋਵੇ। ਉੱਤਮ ਲੋਕਾਂ ਦੀ ਸੰਗਤ ਮਨੁੱਖ ਨੂੰ ਉੱਤਮ ਬਣਾ ਦਿੰਦੀ ਹੈ। ਗੁਰਬਾਣੀ 'ਚ ਬਾਬਾ ਕਬੀਰ ਸਾਹਿਬ ਜੀ ਨੇ ਕਿਹਾ ਸੀ, ਗੰਗਾ ਕੇ ਸੰਗ ਸਲਿਤਾ ਬਿਗਰੀ, ਸੋ ਸਲਿਤਾ ਗੰਗਾ ਹੋਏ ਨਿਬਰੀ। ਸਲਿਤਾ ਕਹਿੰਦੇ ਨੇ ਨਦੀ ਨੂੰ। ਕੋਈ ਨਦੀ ਗੰਗਾ 'ਚ ਪੈ ਜਾਏ ਉਹਨੂੰ ਗੰਗਾ ਹੀ ਗਿਣਿਆ ਜਾਂਦਾ। ਚੰਦਨ ਕੇ ਸੰਗ ਤਰਵਰ ਬਿਗਰਿਓ, ਸੋ ਤਰਵਰ ਚੰਦਨ ਹੋਏ ਨਿਬਰਿਓ। ਤਰਵਰ ਕਹਿੰਦੇ ਨੇ ਦਰਖਤ ਨੂੰ। ਦਰਖਤ ਜਿਹੜਾ ਚੰਦਨ ਦੇ ਨੇੜੇ ਹੋਏ ਨਾ, ਕਹਿੰਦੇ ਉਹ ਵੀ ਸੁਗੰਧਿਤ ਹੋ ਜਾਂਦਾ, ਉਹਦੇ 'ਤੇ ਵੀ ਚੰਦਨ ਦਾ ਅਸਰ ਪੈ ਜਾਂਦਾ। ਸੰਤਨ ਸੰਗ ਕਬੀਰਾ ਬਿਗਰਿਓ, ਸੋ ਕਬੀਰ ਰਾਮੇ ਹੋਏ ਨਿਬਰਿਓ। ਸਤ ਸੰਗਤ ਵਿੱਚ ਰੱਬੀ ਪਿਆਰਿਆਂ ਕੋਲ ਬੈਠ ਕੇ ਕਬੀਰ ਜੀ ਕਹਿੰਦੇ ਮੈਂ ਵੀ ਵਿਗੜ ਗਿਆ, ਮੈਂ ਵੀ ਵਾਹਿਗੁਰੂ ਜੀ ਦੇ ਪਿਆਰ ਜੁੜ ਗਿਆ। ਭਾਵ ਵਾਹਿਗੁਰੂ ਜੀ ਦੇ ਪਿਆਰ ਜੁੜਨ ਦੇ ਲਈ ਸਭ ਤੋਂ ਉੱਤਮ ਥਾਂ ਸਾਨੂੰ ਸਾਡੇ ਸਤਿਗੁਰ ਜੀ ਨੇ ਦਿੱਤਾ ਹੈ, ਸਤ ਸੰਗਤ। ਅਤੇ ਗੁਰਬਾਣੀ ਨੇ ਤਾਂ ਇਹ ਗੱਲ ਬੜੀ ਦਾਅਵੇ ਨਾਲ ਕਹੀ ਹੈ, ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਸੰਗਤ ਵਿੱਚ ਹੀ ਪਰਮਾਤਮਾ ਵੱਸਦਾ ਹੈ। ਅਤੇ ਗੁਰੂ ਬਾਬਾ ਜੀ ਨੇ ਇਸ ਕਰਕੇ ਵਾਰ ਵਾਰ ਸਾਨੂੰ ਸਤ ਸੰਗਤ ਨਾਲ ਜੋੜੇ ਹੈ। ਇੱਥੇ ਵੀ ਸਤਿਗੁਰੂ ਜੀ ਕਹਿੰਦੇ ਮਿਲ ਸਾਧਾਂ ਤੀਨੋਂ ਸਹੀ। ਜਦੋਂ ਸਾਧ ਸੰਗਤ ਵਿੱਚ ਆਏ, ਹਿਰਦੇ 'ਚ ਵਾਹਿਗੁਰੂ ਜੀ ਦਾ ਪਿਆਰ ਆ ਗਿਆ, ਵਾਹਿਗੁਰੂ ਜੀ ਦੇ ਗੁਣ ਸੁਣੇ, ਵਾਹਿਗੁਰੂ ਜੀ ਦੇ ਪਿਆਰ ਜੁੜੇ, ਸਾਨੂੰ ਯਕੀਨ ਹੋ ਗਿਆ ਕਿ ਵਾਹਿਗੁਰੂ ਸਰਵ ਵਿਆਪਕ ਹੈ, ਸਾਡੇ ਹਿਰਦੇ 'ਚ ਹੈ। ਹੁਣ ਸਿਮਰ ਸਿਮਰ ਜੀਵ ਤਹਾਰ ਨਾਨਕ, ਜਮ ਕੀ ਭੀਰ ਨਾ ਫਹੀ। ਭਾਈ ਜਦੋਂ ਸਤ ਸੰਗਤ ਵਿੱਚ ਆ ਕੇ ਵਾਹਿਗੁਰੂ ਜੀ ਦੇ ਬਾਰੇ ਗਿਆਨ ਹੋ ਗਿਆ, ਗਿਆਨ ਮਿਲਣਾ ਹੀ ਸੰਗਤ ਵਿੱਚੋਂ ਹੈ। ਗਿਆਨ ਕਿਤੇ ਮੱਥੇ ਟੇਕਿਆਂ ਨਹੀਂ ਮਿਲਦਾ, ਗਿਆਨ ਕਿਤੇ ਨਹਾਤਿਆਂ ਧੋਤਿਆਂ ਨਹੀਂ ਮਿਲਣਾ, ਗਿਆਨ ਕਿਤੇ ਜੰਗਲਾਂ 'ਚ ਬੈਠਿਆਂ ਨਹੀਂ ਮਿਲਣਾ। ਗੁਰਬਾਣੀ ਵਿੱਚ ਸਤਿਗੁਰੂ ਜੀ ਨੇ ਬਹੁਤ ਪਿਆਰੇ ਮਿੱਠੇ ਰਸ ਭਿੰਨੇ ਬਚਨ ਕੇ ਗੁਰੂ ਅਰਜਨ ਸਾਹਿਬ ਜੀ ਨੇ, ਕਬਹੂ ਸਾਧ ਸੰਗਤ ਉਹ ਪਾਵੇ, ਉਸ ਸਥਾਨ 'ਤੇ ਬਹੁ ਰਣਾ ਆਵੇ, ਅੰਤਰ ਹੋਏ ਗਿਆਨ ਪ੍ਰਗਾਸ, ਉਸ ਸਥਾਨ ਕਾ ਨਹੀਂ ਵਿਨਾਸ਼। ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਸ਼ ਮੰਨਾ, ਮਿਟ ਗਏ ਗਮਨ ਪਾਏ ਬਿਸਰਾਮ, ਨਾਨਕ ਪ੍ਰਭ ਕਹਿ ਸਦ ਕੁਰਬਾਨ। ਸੁਖਮਨੀ ਸਾਹਿਬ ਜੀ ਵਿੱਚ ਗੁਰੂ ਕੇ ਇਹ ਪਾਵਨ ਬਚਨ ਨੇ ਕਿ ਸਾਡਾ ਇਹ ਮਨ ਜਿਹੜਾ ਇੱਧਰ ਉੱਧਰ ਭਟਕਦਾ, ਇੱਕ ਤਾਂ ਸਤਸੰਗਤ ਵਿੱਚ ਆ ਜਾਏ, ਕਿਉਂਕਿ ਸਰੀਰ ਕਰਕੇ ਅਸੀਂ ਸੰਗਤ ਵਿੱਚ ਆ ਜਾਂਦੇ ਹਾਂ, ਪਰ ਮਨ ਕਈ ਵਾਰੀ ਗੈਰ ਹਾਜ਼ਰ ਹੋ ਜਾਂਦਾ। ਮਨ ਜਿਹੜਾ ਨਾ ਹੋਰ ਹੀ ਕਿਤੇ ਭਟਕਦਾ ਰਹਿੰਦਾ। ਸਰੀਰ ਦੇ ਰਾਹੀਂ ਕਿਤੇ ਮਨ ਵੀ ਸਤਸੰਗਤ ਵਿੱਚ ਜੁੜ ਜਾਏ, ਕਬਹੂ ਸਾਧ ਸੰਗਤ ਪਾਵੇ, ਉਸ ਸਥਾਨ 'ਤੇ ਬਹੁ ਰਣਾ ਆਵੇ। ਉਸ ਸਥਾਨ ਤੋਂ ਮੁੜ ਕੇ ਵਾਪਸ ਨਹੀਂ ਆਉਂਦਾ ਜੇ ਸਤਸੰਗਤ ਵਿੱਚ ਆ ਜਾਏ, ਜੇ ਗਿਆਨ ਹੋ ਜਾਏ ਉੱਥੇ, ਕਿਉਂਕਿ ਅੰਤਰ ਹੋਏ ਗਿਆਨ ਪ੍ਰਗਾਸ, ਸਤਸੰਗਤ ਵਿੱਚੋਂ ਗਿਆਨ ਮਿਲਦਾ ਹੈ। ਸਤਸੰਗਤ ਹੈ ਹੀ ਗਿਆਨ ਦਾ ਘਰ, ਸਤ ਸਾਧ ਸੰਗਤ ਅਸਥਾਨ ਜਗਮਗ ਨੂਰ ਹੈ। ਭਾਈ ਸਾਹਿਬ ਜੀ ਦੇ ਬਚਨ ਨੇ ਕਿ ਸਾਧ ਸੰਗਤ ਵਿੱਚ ਤਾਂ ਨੂਰ ਹੀ ਵਰਸਦਾ ਪਰਮਾਤਮਾ ਦਾ, ਇਸ ਕਰਕੇ ਅੰਤਰ ਹੋਏ ਗਿਆਨ ਪ੍ਰਗਾਸ, ਮਨੁੱਖ ਦੇ ਅੰਦਰ ਗਿਆਨ ਦਾ ਚਾਨਣ ਹੋ ਜਾਂਦਾ ਹੈ। ਉਹ ਜਿਹੜਾ ਅੰਦਰ ਚਾਨਣ ਹੁੰਦਾ ਨਾ, ਅੰਦਰ ਗਿਆਨ ਹੁੰਦਾ। ਇੱਕ ਹੈ ਬਾਹਰਲੀ ਜਾਣਕਾਰੀ ਜਿਹੜੀ ਅਸੀਂ ਕਿਤਾਬਾਂ ਰਾਹੀਂ ਲੈਂਦੇ ਹਾਂ, ਜਾਂ ਅਸੀਂ ਬਾਹਰੋਂ ਹੋਰ ਸਾਧਨਾਂ ਦੇ ਰਾਹੀਂ ਪ੍ਰਾਪਤ ਕਰਦੇ ਬਾਹਰਲੀ ਜਾਣਕਾਰੀ। ਬਾਹਰਲੀ ਜਾਣਕਾਰੀ ਅਲੱਗ ਚੀਜ਼ ਹੈ, ਗਿਆਨ ਹੋਰ ਚੀਜ਼ ਹੈ। ਗਿਆਨ ਦੇ ਵਿੱਚ ਜਦੋਂ ਬੰਦਾ ਪਹੁੰਚਦਾ ਨਾ, ਉਦੋਂ ਮਨੁੱਖ ਦੇ ਅੰਦਰ ਤਬਦੀਲੀ ਪਤਾ ਕੀ ਹੁੰਦੀ। ਬਾਹਰਲੀ ਜਾਣਕਾਰੀ ਤਾਂ ਸਾਡੇ ਅੰਦਰ ਹੰਕਾਰ ਹੀ ਪੈਦਾ ਕਰਦੀ ਹੈ, ਇਹਦੋਂ ਵੱਧ ਕੁਝ ਨਹੀਂ ਹੈ। ਬਾਹਰਲੀ ਜਾਣਕਾਰੀ ਦੇਖੋ, ਬੜੇ ਸਾਧਨ ਨੇ ਜਾਣਕਾਰੀ ਦੇ। ਅੱਜ ਕੱਲ੍ਹ ਟੈਕਨੀਕਲੀ ਇਨਫੋਰਮੇਸ਼ਨ ਟੈਕਨੋਲੋਜੀ ਦਾ ਯੁੱਗ ਹੈ, ਜਾਣਕਾਰੀ ਦੇ ਬੜੇ ਸਾਧਨ ਨੇ ਸਾਡੇ ਕੋਲ। ਟੈਲੀਵਿਜ਼ਨ ਹੈ, ਟੈਲੀਫੋਨ ਨੇ, ਇੰਟਰਨੈੱਟ ਹੈਗਾ ਹੈ, ਹੋਰ ਬਹੁਤ ਕੁਝ ਹੈਗਾ ਹੈ, ਪਰ ਉਹਦੇ ਨਾਲ ਕੋਈ ਸਮਾਜ ਉੱਚਾ ਤਾਂ ਨਹੀਂ ਉੱਠਿਆ। ਉਹਦੇ ਨਾਲ ਸਮਾਜ ਟੁੱਟਣਾ ਹੀ ਸ਼ੁਰੂ ਹੋਇਆ। ਉਹਦੇ ਨਾਲ ਸਗੋਂ ਬੁਰਾਈਆਂ ਹੋਰ ਜ਼ਿਆਦਾ ਪ੍ਰਬਲ ਹੋ ਗਈਆਂ ਨੇ। ਉਹਦੇ ਨਾਲ ਆਪਾਂ ਦੇਖਦੇ ਹਾਂ, ਘਰਾਂ ਦੇ ਵਿੱਚ ਵੀ, ਪਰਿਵਾਰਾਂ ਦੇ ਵਿੱਚ ਵੀ ਆਪਾਂ ਦੇਖਦੇ, ਦਰਾੜਾਂ ਵਧਣੀਆਂ ਸ਼ੁਰੂ ਹੋ ਗਈਆਂ ਨੇ, ਆਪ ਹੁਦਰਾਪਣ ਖੜਾ ਹੋ ਗਿਆ। ਇਹ ਇਨਫੋਰਮੇਸ਼ਨ ਚੰਗੀ ਗੱਲ ਹੈ, ਲੇਕਿਨ ਗਿਆਨ ਜਿਹੜਾ ਉਹ ਇਹ ਨਹੀਂ ਹੈ ਕਿ ਮੈਂ ਇਹ ਕੁਝ ਲੱਭ ਲਿਆ ਅਤੇ ਗਿਆਨ ਹੋ ਗਿਆ। ਗਿਆਨ ਦਾ ਅਰਥ ਅੰਦਰੋਂ ਵਿਵੇਕ ਮਤ ਪ੍ਰਗਟ ਹੋ ਜਾਣੀ, ਅੰਦਰਲਾ ਦੀਵਾ ਜਾਗ ਜਾਣਾ। ਇਹ ਬਾਹਰਲੀਆਂ ਕਿਤਾਬਾਂ ਤਾਂ ਇੱਦਾਂ ਨੇ ਜਿਵੇਂ ਅਸੀਂ ਦੁੱਧ ਨੂੰ ਜਾਗ ਨਹੀਂ ਲਗਾਉਂਦੇ, ਥੋੜ੍ਹਾ ਜਿਹਾ ਖੱਟਾ ਪਾਉਂਦੇ ਦਹੀਂ ਦੇ ਵਿੱਚ, ਦੁੱਧ ਦੇ ਵਿੱਚ ਥੋੜ੍ਹਾ ਜਿਹਾ ਦਹੀਂ ਪਾਉਂਦੇ ਹਾਂ, ਉਹ ਥੋੜ੍ਹਾ ਜਿਹਾ ਦਹੀਂ ਜਿਹੜਾ ਹੈ ਉਹ ਦਹੀਂ ਨੂੰ ਜਮਾ ਦਿੰਦਾ।
ਬਾਹਰਲੀਆਂ ਕਿਤਾਬਾਂ ਤਾਂ ਸਾਨੂੰ ਜਾਗ ਲਗਾ ਸਕਦੀਆਂ ਨੇ, ਪ੍ਰੇਰਿਤ ਕਰ ਸਕਦੀਆਂ ਨੇ। ਗਿਆਨ ਜਦੋਂ ਹੋਣਾ ਉਹ ਮਨੁੱਖ ਦੇ ਅੰਦਰੋਂ ਹੋਣਾ। ਇਸ ਕਰਕੇ ਉਹ ਜਿਹੜਾ ਗਿਆਨ, ਅਸਲੀ ਗਿਆਨ ਉਹ ਹੈ ਜਦੋਂ ਸੰਗਤ ਵਿੱਚ ਆਵਾਂਗੇ, ਕਦੋਂ ਸਾਧ ਸੰਗਤ ਪਾਵੈ ਉਸ ਸਥਾਨ ਤੇ ਬਹੁਰਣ ਆਵੇ, ਅੰਤਰ ਹੋਏ ਗਿਆਨ ਪ੍ਰਗਾਸ, ਫਿਰ ਮਨੁੱਖ ਦੇ ਅੰਦਰ ਗਿਆਨ ਦਾ ਚਾਨਣ ਹੋ ਜਾਂਦਾ ਹੈ। ਉਸ ਸਥਾਨ ਕਾ ਨਹੀਂ ਵਿਨਾਸ਼। ਉਹ ਜਿਹੜੀ ਅੰਦਰ ਗਿਆਨ ਵਾਲੀ ਅਵਸਥਾ ਹੈ ਨਾ, ਜਿੱਥੇ ਜਾ ਕੇ ਆਪਾਂ ਕਹਿੰਦੇ ਕਿ ਮਨ ਜਾਗ ਪਿਆ, ਅੰਦਰ ਚਾਨਣ ਹੋ ਗਿਆ, ਉਹ ਅਸਥਾਨ ਨਹੀਂ ਕਦੀ ਖਤਮ ਹੋ ਸਕਦਾ। ਸਰੀਰ ਖਤਮ ਹੋ ਜਾਏ ਗੱਲ ਵੱਖਰੀ ਹੈ, ਦੁਨੀਆਂ ਦੀਆਂ ਚੀਜ਼ਾਂ ਖਤਮ ਹੋ ਜਾਣ, ਲੇਕਿਨ ਉਹ ਅਵਸਥਾ ਕਦੀ ਨਹੀਂ ਮਿਟਦੀ। ਇੱਥੇ ਪਹੁੰਚ ਕੇ ਤਾਂ ਕੀ ਹੁੰਦਾ, ਜਿਉਂ ਜਲ ਮੈਂ ਜਲ ਆਏ ਖਟਾਨਾ, ਜਿਵੇਂ ਪਾਣੀ ਪਾਣੀ ਚ ਨਹੀਂ ਲੀਨ ਹੋ ਜਾਂਦਾ, ਜਿਵੇਂ ਜੋਤ ਜੋਤ ਵਿੱਚ ਅਭੇਦ ਹੋ ਜਾਂਦੀ ਹੈ, ਤਿਵੇਂ ਮਨੁੱਖ ਪਰਮਾਤਮਾ ਚ ਲਿਵਲੀਨ ਹੋ ਜਾਂਦੇ। ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋ ਸਮਾਨਾ, ਮਿਟ ਗਏ ਗਮਨ ਪਾਏ ਬਿਸਰਾਮ। ਇੱਧਰ ਉੱਧਰ ਦੀ ਭਟਕਣਾ ਮਨ ਦੀ ਮੁੱਕ ਜਾਂਦੀ ਹੈ, ਮਨ ਐਨ ਟਿਕ ਜਾਂਦਾ ਹੈ। ਨਾਨਕ ਪ੍ਰਭ ਕਹਿ ਸਤ ਕੁਰਬਾਨ। ਸਤਿਗੁਰੂ ਸਾਹਿਬ ਜੀ ਕਹਿੰਦੇ ਭਾਈ ਜਦੋਂ ਸਤ ਸੰਗਤ ਵਿੱਚ ਆਏ, ਸਤ ਸੰਗਤ ਦੇ ਰਾਹੀਂ ਉਸ ਵਾਹਿਗੁਰੂ ਜੀ ਦੇ ਗੁਣਾਂ ਨੂੰ ਜਦੋਂ ਸੁਣਿਆ, ਵਾਹਿਗੁਰੂ ਜੀ ਦੇ ਪਿਆਰ ਜੁੜੇ, ਹੁਣ ਸਿਮਰ ਸਿਮਰ ਜੀਵਤ ਹਰ ਨਾਨਕ, ਹੁਣ ਤੇ ਮੈਂ ਉਸ ਵਾਹਿਗੁਰੂ ਜੀ ਨੂੰ ਸਿਮਰ ਸਿਮਰ ਕੇ ਹੀ ਜਿਉਂਨਾ, ਮੇਰੀ ਜ਼ਿੰਦਗੀ ਦਾ ਆਧਾਰ ਹੁਣ ਵਾਹਿਗੁਰੂ ਜੀ ਦਾ ਨਾਮ ਬਣ ਗਿਆ, ਹੁਣ ਵਾਹਿਗੁਰੂ ਜੀ ਦੇ ਨਾਲ ਇੰਨਾ ਪਿਆਰ ਪੈ ਗਿਆ। ਸਤਿਗੁਰੂ ਜੀ ਨੇ ਗੱਲ ਇੱਥੋਂ ਸ਼ੁਰੂ ਕੀਤੀ ਸੀ, ਮਾਈ ਰੀ ਚਰਨਾ ਓਟ ਗਈ, ਹੇ ਮਾਂ ਮੈਂ ਤੇ ਵਾਹਿਗੁਰੂ ਜੀ ਦੇ ਚਰਨਾਂ ਦਾ ਹੀ ਆਸਰਾ ਫੜ ਲਿਆ, ਹੁਣ ਵਾਹਿਗੁਰੂ ਜੀ ਦਾ ਨਾਮ ਹੀ ਮੇਰੀ ਜ਼ਿੰਦਗੀ ਦਾ ਆਧਾਰ ਬਣ ਗਿਆ। ਉਹ ਵਾਹਿਗੁਰੂ ਜੀ ਦਾ ਨਾਮ ਮੇਰੀ ਜ਼ਿੰਦਗੀ ਦਾ ਆਧਾਰ ਸਾਡੀ ਜ਼ਿੰਦਗੀ ਦਾ ਕਿਵੇਂ ਬਣੇ? ਸਤਿਗੁਰੂ ਜੀ ਕਹਿੰਦੇ ਉਹ ਹੈ ਸਤ ਸੰਗਤ। ਸਤ ਸੰਗਤ ਦੇ ਰਾਹੀਂ ਜਦੋਂ ਅੰਦਰ ਗਿਆਨ ਹੋਣਾ, ਸੋਝੀ ਹੋਣੀ ਹੈ ਪਰਮਾਤਮਾ ਦੇ ਬਾਰੇ, ਫਿਰ ਸਿਮਰ ਸਿਮਰ ਜੀਵਤ ਹਰ ਨਾਨਕ। ਜਿਹੜਾ ਸਤ ਸੰਗਤ ਰਾਹੀਂ ਇੱਕ ਵਾਰੀ ਵਾਹਿਗੁਰੂ ਜੀ ਦੇ ਪਿਆਰ ਚ ਜੁੜ ਗਿਆ, ਉਹ ਫਦੀ ਫਿਰ ਵਾਹਿਗੁਰੂ ਜੀ ਦੇ ਪਿਆਰ ਤੋਂ ਬਿਨਾਂ ਜੀਓ ਹੀ ਨਹੀਂ ਸਕੇਗਾ, ਉਹ ਰਹਿ ਨਹੀਂ ਸਕੇਗਾ। ਜਿਹਦਾ ਪਿਆਰ ਪੈ ਗਿਆ ਸਤ ਸੰਗਤ ਦੇ ਰਾਹੀਂ, ਜੁੜ ਗਿਆ ਜਿਹੜਾ। ਸਾਹਿਬ ਜੀ ਕਹਿੰਦੇ ਸਿਮਰ ਸਿਮਰ ਜੀਵਤ ਹਰ ਨਾਨਕ। ਹੈ ਭਾਈ ਹੁਣ ਤੇ ਨਾਨਕ ਉਸ ਵਾਹਿਗੁਰੂ ਜੀ ਨੂੰ ਸਿਮਰ ਸਿਮਰ ਕੇ ਜਿਉਂਦਾ, ਹੁਣ ਤੇ ਵਾਹਿਗੁਰੂ ਜੀ ਦਾ ਨਾਮ ਹੀ ਮੇਰੀ ਜ਼ਿੰਦਗੀ ਦਾ ਆਧਾਰ ਬਣ ਗਿਆ। ਹੁਣ ਤੇ ਇੱਕ ਅਵਸਥਾ ਬਣ ਗਈ, ਆਖਾਂ ਜੀਵਾਂ ਵਿਸਰੈ ਮਰ ਜਾਓ, ਜੇ ਮੈਂ ਆਖਦਾ ਤੇ ਜਿਉਂਦਾ ਹੀ ਮੈਂ ਤਾਂ ਹਾਂ, ਹੁਣ ਮੇਰੀ ਜ਼ਿੰਦਗੀ ਦਾ ਆਧਾਰ ਬਣ ਗਿਆ, ਓਟ ਬਣ ਗਈ, ਆਸਰਾ ਬਣ ਗਿਆ, ਉਹਦੇ ਤੋਂ ਬਿਨਾਂ ਹੁਣ ਜੀਵਨ ਹੈ ਹੀ ਨਹੀਂ ਹੈ। ਇਸ ਕਰਕੇ ਹੁਣ ਜਦੋਂ ਵਾਹਿਗੁਰੂ ਜੀ ਦੇ ਪਿਆਰ ਵਿੱਚ ਜੁੜ ਕੇ ਮੈਂ ਜਿਉਂਦਾ, ਜਮ ਕੀ ਭੀੜ ਨਾ ਫਹੀ, ਜਮ ਕੀ ਭੀੜ, ਹੁਣ ਇੱਥੇ ਇੱਕ ਜਮ ਦੀ ਗੱਲ ਨਹੀਂ ਹੈ, ਜਮਾਂ ਦੀ ਭੀੜਾ। ਸਤਿਗੁਰੂ ਜੀ ਕਹਿੰਦੇ ਜਦੋਂ ਵਾਹਿਗੁਰੂ ਜੀ ਦੇ ਪਿਆਰ ਜੁੜੇ, ਹੁਣ ਜਮਾਂ ਦੀ ਭੀੜ ਵਿੱਚ ਨਹੀਂ ਫਸਦੇ ਅਸੀਂ। ਜਮਾਂ ਦੀ ਭੀੜ ਕਿਹੜੀ, ਜਮ ਕਿਹੜੇ ਨੇ? ਦੇਖੋ ਇੱਕ ਤੇ ਇਹ ਆਪਾਂ ਸੁਣਿਆ ਕਿ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰਦਾ, ਉਹਨੂੰ ਜਮਦੂਤ ਲੈ ਜਾਂਦੇ ਨੇ, ਉਹਨੂੰ ਮਾਰਦੇ ਨੇ, ਕੁੱਟਦੇ ਨੇ, ਕਿਸੇ ਨੂੰ ਨਰਕਾਂ 'ਚ ਲੈ ਜਾਂਦੇ, ਕਿਸੇ ਨੂੰ ਸਵਰਗਾਂ 'ਚ ਲੈ ਜਾਂਦੇ ਨੇ। ਪਰ ਗੁਰਮਤ ਨੇ ਇਸ ਤੋਂ ਵੱਖਰੀ ਗੱਲ ਕੀਤੀ ਹੈ। ਗੁਰਬਾਣੀ ਇਹ ਗੱਲ ਕਹਿੰਦੀ ਹੈ ਇਸ ਜ਼ਿੰਦਗੀ ਤੋਂ ਬਾਅਦ ਕੀ, ਉੱਥੇ ਵਾਹਿਗੁਰੂ ਜੀ ਜਾਣਦੇ ਨੇ, ਕਿਸੇ ਨੇ ਦੇਖਿਆ ਨਹੀਂ ਹੈ, ਇਸ ਜ਼ਿੰਦਗੀ 'ਚ ਵੀ ਜੰਮ ਸਾਨੂੰ ਚੰਬੜੇ ਹੋਏ ਨੇ। ਗੁਰੂ ਰਾਮਦਾਸ ਜੀ ਦਾ ਇੱਕ ਪਵਿੱਤਰ ਬਚਨ ਹੈ, ਸਾਕਤ ਹਰ ਰਸ ਸਾਧ ਨਾ ਜਾਣਿਆ, ਤਿੰਨ ਅੰਤਰ ਹਉਮੈ ਕੰਡਾ ਹੈ, ਜਿਉਂ ਜਿਉਂ ਚਲੈ ਚੁਭੈ ਦੁੱਖ ਪਾਵੈ, ਜਮ ਕਾਲ ਸਹਿ ਹੈ ਸਿਰ ਡੰਡਾ ਹੈ। ਸਾਕਤ ਬੰਦਾ ਜਿਹੜਾ ਹੈ ਉਹ ਵਾਹਿਗੁਰੂ ਜੀ ਦੇ ਰਸ ਨੂੰ ਨਹੀਂ ਜਾਣਦਾ, ਕਿਉਂਕਿ ਉਹਦੇ ਅੰਦਰ ਹੰਕਾਰ ਦਾ ਕੰਡਾ ਹੈ, ਹੰਕਾਰ ਦਾ ਕੰਡਾ। ਹੁਣ ਦੇਖੋ ਹੰਕਾਰ ਦਿਖਦਾ ਨਹੀਂ ਹੈ, ਇੱਥੇ ਕੰਡੇ ਨਾਲ ਤੁਲਨਾ ਦਿੱਤੀ ਉਹਨੂੰ, ਕੰਡਾ ਦਿਸਦਾ ਨਹੀਂ ਹੰਕਾਰ ਸਾਨੂੰ। ਜਿਵੇਂ ਕੰਡਾ ਪੈਰ ਵਿੱਚ ਚੁੱਭ ਜਾਏ ਤੇ ਉਹ ਦੁਖੀ ਕਰਦਾ ਹੈ, ਇਸ ਤਰ੍ਹਾਂ ਸਾਡੇ ਅੰਦਰ ਅਹੰਕਾਰ ਕੰਡੇ ਦੀ ਨਹੀਂ ਆਈ ਹੈ। ਪੈਰ 'ਚ ਕੰਡਾ ਚੁਭਿਆ ਹੋਏ, ਜਿਉਂ ਜਿਉਂ ਅਸੀਂ ਤੁਰਾਂਗੇ ਤਿਉਂ ਤਿਉਂ ਦੁਖੀ ਹੋਵਾਂਗੇ। ਅੰਦਰ ਸਾਡੇ ਹੰਕਾਰ ਹੋਏ, ਜਿਉਂ ਜਿਉਂ ਅਸੀਂ ਦੁਨੀਆਂ 'ਚ ਵਿਚਰਾਂਗੇ ਤਿਉਂ ਤਿਉਂ ਦੁਖੀ ਹੋਵਾਂਗੇ। ਸਤਿਗੁਰੂ ਜੀ ਕਹਿੰਦੇ ਨੇ ਤਿੰਨ ਅੰਤਰ ਹੋਮੇ ਕੰਡਾ ਹੈ, ਜਿਉਂ ਜਿਉਂ ਚਲੇ ਚੁਭੇ ਦੁੱਖ ਪਾਵੇ, ਜਮਕਾਲ ਸਹਿਸ। ਇਹ ਹੈ ਜਮਾਂ ਦਾ ਡੰਡਾ, ਅੰਦਰ ਹੰਕਾਰ ਹੋਣਾ, ਹੰਕਾਰ ਦੇ ਨਾਲ ਪੀੜਿਤ ਹੋਣਾ, ਇਹ ਜਮਾਂ ਦਾ ਡੰਡਾ ਹੀ ਤੇ ਹੈ। ਅੰਦਰ ਚਿੰਤਾ ਹੋਣੀ, ਚਿੰਤਾ ਦੇ ਨਾਲ ਅੰਦਰੋਂ ਤੜਫੀ ਚਲੇ ਜਾਣਾ, ਜੀਉ ਤਪਤ ਹੈ ਬਾਹਰੋ ਬਾਹਰ, ਤਪ ਤਪ ਖਪੇ ਬਹੁਤ ਵਿਕਾਰ। ਅਕਸਰ ਅਸੀਂ ਕਹਿੰਦੇ ਹਾਂ ਕਿ ਕੋਈ ਨਰਕਾਂ ਦੀ ਅੱਗ ਬੜੀ ਡਰਾਉਣੀ ਹੈ, ਹੋਏਗੀ ਡਰਾਉਣੀ ਭਾਈ, ਇਹ ਤਾਂ ਉੱਥੇ ਜਾਵਾਂਗੇ ਪਤਾ ਲੱਗੇਗਾ। ਲੇਕਿਨ ਇੱਥੇ ਜਿਹੜੀ ਚਿੰਤਾ ਦੀ ਅੱਗ ਹੈ ਇਹ ਕਿਹੜੀ ਸੁਖਦਾਈ ਹੈ,
ये ते नरकां दी अग तो भी भयानक है, अंदरों मनुख नूं साड़ रही है। क्रोध की अग जिहड़ी कोई घट है किसी नालों, विकारां दी काम दी अग उह घट है मनुख नूं साड़ दिंदी अंदरों। इस करके सतगुरु जी कहिंदे जिहड़ा हंकार है ना, यह भी जमां दा डंडा ही है साडे सिर ते। जिउंदे जी जिहड़े सानूं जम चंबड़े होए ने, आ जिहड़े पंज विकार ने, ईरखा है अनेकां ही, आपां बाद च तां की होणा है इह ते परमात्मा जाणदा है। हुण जिउंदे जी किहड़ा असीं खुश फेर रहे हां, जिधर नजर मारो कोई डिप्रैशन च है, कोई चिंता च है, कोई परेशान है, कचहरियां भरियां पईआं ने, हस्पताल भरे पए ने। देखो ना उत्थे जाके जिहड़ी सजा मिलनी उह ते बाद दी गल, पता नहीं मिले कि ना मिले ते जाके पता लगेगा। इत्थे घट सजा है कोई, इत्थे घट जम चंबड़े होए ने सानूं कोई। इस करके ये जिहड़ा ना जम की भीर ना फही, ज्यों ज्यों परमात्मा दा सिमरन करांगे, सिमरन दा अर्थ है कि ज्यों ज्यों परमात्मा नूं चेते करांगे उह गुण साडी जिंदगी च वसणगे। परमात्मा नूं चेते कीते साडे अंदर दया आ गई, साडे अंदर प्यार आ गया, साडे अंदर सरबत दे भले दी भावना आ गई, सेवा दी भावना आ गई, साडे अंदरों ईरखा मुक गई, साडे अंदरों वैर मुक गया, ते साडे अंदरों ते जमा दी पीड़ा पे मिट गई ना। अंदर चिंता कदों है, उदों चिंता जदों असीं लोकां नाल वैर रखदे हां, साडे अंदर डर है कोई मार ना दे। ते जदों साडे अंदर वैर ही कोई नहीं, सानू पता लग गया कि रब दी दित्ती जिंदगी जदों लै रहेगा चंगी गल है, कोई गल हुण डर कहदा है, हुण ते मौत दा भी डर कोई नहीं है। जम की कर लैणगे इत्थे जिहड़े जमां दा डर दित्ता है, मौत दा डर ही कोई नहीं इत्थे, जम की कर लैणगे इत्थे, जमां दा ते वाह ही कोई नहीं है। जम का मार्ग दूर रहा, हुण ते जमां दा मार्ग वखरा रह गया होएगा उन्हां लोकां लई जिन्हां ने इह कल्पिया है। पर गुरमत इह गल कहिंदी है कि जम दूत ना आवे नेड़े, जमदूत नेड़े नहीं आ सकते साडे, सुन के जम के दूत नाए तेरे छड जाए। जमा दे दूत दे नाम सुनदे डर जांदे ने, तुहाडी किसे मिनिस्टर नाल वाख भी होए तुरे जांदे तुहानू पुलिस घेर ले ना, ते तुसी नां लै दिओ ना कि फलाना बंदा मेरा चाचा है, ताया है, मित्र है, पुलिस वाले कहणगे जा भाई होर ही ना पवाड़ा पै जाएगा, निकल जा तू जल्दी ना। यह दुनियावी जमा की गल है, ते जिहड़े ओ जम ने जे तुहाडी परमात्मा नाल सांझ पै गई ते फिर ओह भी डरदे भज जाणगे। सुण के जम के दूत नाए तेरे छड जाए, नाम नूं सुणदिआं भज जाणगे। साहिब कहिंदे हुण मैं वाहिगुरु जी दे नाम नूं सिमर सिमर के जीउना। सिमरन दा अर्थ जिथे मुख तों असीं परमात्मा दे नाम नूं चेते करदे, कोई वाहिगुरु कहिंदा, कोई राम कहिंदा, कोई अल्लाह कहिंदा, जो भी कहिंदा, इह भी सिमरन है, इह भी उहदे प्यार च जुड़ना है। पर सिमरन दा अर्थ केवल इह नहीं है, सिमरन का अर्थ यह है कि हुण मैं जदों कोई काम करन लगदा ना, मैं उदों सोचदा कि मेरे पासों ना किसी का दिल ना दुखाया जाए, हर हिरदे च परमात्मा बैठा, यह है सिमरन। हर हिरदे च परमात्मा बैठा है, मैं किसी का बुरा नहीं करना, हर हिरदे च परमात्मा बैठा है, किसी का हक नहीं मारना, लोगों च भी परमात्मा बैठा है, सब मैं जोत जोत है सोए, मंदा किसी नूं आखी जां तिस बिन कोई ना है। हुण मैं किसी का दिल नहीं दिखाउणा, मैं दूजियां दी, यह है सिमरन वाहिगुरु जी का, वाहिगुरु जी नूं चेते रखना। मुख तो जदों असीं उचारदे हो जाप हुंदा, ਉਹ ਜਾਪ ਹੁੰਦਾ, ਉਹ ਸਿਮਰਨ ਨਹੀਂ ਹੈ। ਸਿਮਰਨ ਜਿਹੜਾ ਉਹ ਸੁਰਤ ਅੰਦਰ ਵਸ ਜਾਂਦਾ, ਯਾਦਾਸ਼ਤ, ਹਮੇਸ਼ਾ ਚੇਤੇ ਰਹਿਣਾ, ਇਹ ਸਿਮਰਨ ਹੈ। ਕੋਈ ਕੰਮ ਕਰਨ ਲੱਗੇ ਹਾਂ, ਵਿਚਰਦੇ ਹਾਂ, ਉੱਠਦੇ ਹਾਂ, ਬੈਠਦੇ ਹਾਂ, ਰੋਟੀ ਪਾਣੀ ਖਾਂਦੇ ਹਾਂ, ਘਰ 'ਚ ਵੜਦੇ ਹਾਂ, ਕੰਮ ਕਾਰ 'ਤੇ ਜਾਂਦੇ ਹਾਂ, ਇਹ ਗੱਲ ਚੇਤੇ ਰੱਖਣੀ ਕਿ ਤੇ ਵਾਹਿਗੁਰੂ ਦੀਆਂ ਦਾਤਾਂ, ਇਹ ਹੈ ਸਿਮਰਨ। ਅਸੀਂ ਸੋਚ ਲਿਆ ਕਿ ਕੁਝ ਚਿਰ ਬੈਠ ਕੇ ਕਹਿੰਦੇ ਆਓ ਜੀ ਸਿਮਰਨ ਕਰੀਏ, ਚਲੋ ਉਹ ਵੀ ਸਿਮਰਨ, ਪਰ ਉਹ ਜਾਪ ਹੁੰਦਾ, ਉਹ ਜਾਪ। ਸਿਮਰਨ ਦਾ ਅਰਥ ਹੈ ਸਾਡੀ ਸੁਰਤ ਵਿੱਚ ਵਸ ਜਾਣਾ, ਕੋਈ ਵੀ ਗੱਲ ਕਿ ਚੇਤੇ ਕਿ ਕਰਦੇ ਹਾਂ ਸਾਨੂੰ ਰੱਬ ਚੇਤੇ ਆ ਜਾਣਾ ਕਿ ਕਾਰੋਬਾਰ ਇਹ ਵਾਹਿਗੁਰੂ ਦੀ ਕਿਰਪਾ ਕੀਤੀ ਸਫਲ ਹੋ ਗਏ ਨੇ, ਇਹ ਸੋਹਣੇ ਘਰ ਵਾਹਿਗੁਰੂ ਜੀ ਨੇ ਦਿੱਤੇ ਨੇ, ਇਹ ਸਿਮਰਨ ਹੈ। ਹਰ ਵੇਲੇ ਉੱਠਦਿਆਂ ਬੈਠਦਿਆਂ ਉਹਨੂੰ ਚੇਤੇ ਰੱਖਣਾ, ਇਹ ਸਿਮਰਨ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸਿਮਰ ਸਿਮਰ ਜੀਵਤ ਹਰ ਨਾਨਕ। ਹੁਣ ਨਾਨਕ ਤਾਂ ਉਸ ਵਾਹਿਗੁਰੂ ਜੀ ਨੂੰ ਚੇਤੇ ਕਰ ਕਰਕੇ ਹੀ ਜਿਉਂਦਾ ਹੈ, ਉਹਦੇ ਸਦਕਾ ਹੀ ਮੈਂ ਜਿਉਂਦਾ ਹਾਂ। ਜਮ ਕੀ ਭੀਰ ਨਾ ਫਹੀ, ਅਤੇ ਇਸ ਕਰਕੇ ਹੁਣ ਜਮ ਦੂਤ ਮੇਰੇ ਨੇੜੇ ਨਹੀਂ ਆ ਸਕਦੇ, ਕਿਉਂਕਿ ਮੈਂ ਜਿੱਥੇ ਜਾਂਦਾ ਵਾਹਿਗੁਰੂ ਮੇਰੇ ਨਾਲ ਹੈ, ਹਰ ਥਾਂ 'ਤੇ ਵਾਹਿਗੁਰੂ ਚੇਤੇ ਹੈ। ਜਮ ਕਦੋਂ ਆਉਂਦੇ? ਜਦੋਂ ਮੈਂ ਮਾੜੇ ਕੰਮ ਕਰਾਂਗਾ। ਦੇਖੋ ਉਵੇਂ ਵੀ ਜਿਹੜੇ ਜਮ ਕਲਪੇ ਨੇ ਕਿਹਨਾਂ ਲਈ ਨੇ? ਪਾਪੀਆਂ ਦੇ ਲਈ, ਬੁਰੇ ਲੋਕਾਂ ਦੇ ਲਈ। ਜਮ ਕਲਪੇ ਉਹ ਨਰਕਾਂ ਜਾਣਗੇ, ਉਹਨਾਂ ਨੂੰ ਜਮ ਜਿਹੜੇ ਸਜਾਵਾਂ ਦੇਣਗੇ, ਬੁਰੇ ਲੋਕਾਂ ਲਈ ਹੈ। ਹੁਣ ਮੈਂ ਬੁਰਾ ਕੰਮ ਕਰਦਾ ਹੀ ਕੋਈ ਨਹੀਂ, ਮਾੜਾ ਕੰਮ ਕਰਦਾ ਹੀ ਕੋਈ ਨਹੀਂ, ਹਰ ਥਾਂ 'ਤੇ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ, ਲੋਕਾਂ ਦੇ ਅੰਦਰੋਂ ਪਰਮਾਤਮਾ ਨੂੰ ਦੇਖ ਕੇ, ਮਨੁੱਖਤਾ ਦੀ ਸੇਵਾ ਰੱਬ ਦਾ ਰੂਪ ਜਾਣ ਕੇ ਕਰਦਾ ਹਾਂ ਮੈਂ।
ਦੂਜਿਆਂ ਦਾ ਵਿਹਾਰ ਮੈਂ ਇੱਦਾਂ ਕਰਦਾ ਕਿ ਸਾਰਿਆਂ 'ਚ ਪਰਮਾਤਮਾ ਬੈਠਾ ਹੈ, ਅਤੇ ਹੁਣ ਜੰਮਦਾ ਤਾਂ ਇੱਥੇ ਕੰਮ ਹੀ ਕੋਈ ਨਹੀਂ, ਜੰਮ ਤਾਂ ਨੇੜੇ ਆ ਹੀ ਨਹੀਂ ਸਕਦੇ। ਜੰਮ ਦੇਖੋ ਨਾ, ਪੁਲਿਸ ਦਾ ਡਰ ਤਾਂ ਉਹਨਾਂ ਨੂੰ ਜਿਨ੍ਹਾਂ ਨੇ ਚੋਰੀ ਕਰਨੀ, ਜਿਨ੍ਹਾਂ ਨੇ ਮਾੜੇ ਕੰਮ ਕਰਨੇ ਹੈ। ਹੁਣ ਇੱਥੇ ਡਰ ਕਾਹਦਾ ਹੈ, ਜਦੋਂ ਜ਼ਿੰਦਗੀ ਦੇ ਅੰਦਰ ਪਰਮਾਤਮਾ ਹੀ ਸਾਰੇ ਥਾਵਾਂ 'ਤੇ ਹੈ, ਪਰਮਾਤਮਾ ਦਾ ਆਸਰਾ ਲੈ ਲਿਆ, ਬੁਰਾ ਕੰਮ ਕੋ ਹੋ ਹੀ ਨਹੀਂ ਰਿਹਾ। ਹੁਣ ਜੰਮ ਕੀ ਭੀੜ ਨਾ ਫਈ, ਹੁਣ ਜਮਾਂ ਦੀ ਭੀੜ 'ਚ ਅਸੀਂ ਨਹੀਂ ਫਸਦੇ। ਕਦੋਂ? ਜਦੋਂ ਉਹਦੇ ਚਰਨਾਂ ਦਾ ਓਟ ਆਸਰਾ ਲੈ ਲਿਆ, ਉਹਦੇ ਚਰਨਾਂ ਦਾ ਓਟ ਆਸਰਾ ਲਿਆ, ਜਦੋਂ ਉਹਦੇ ਦੀਦਾਰ ਕੀਤੇ ਤਾਂ ਉਦੋਂ ਦੁਰਮਤੀ ਖਤਮ ਹੋ ਗਈ। ਸਵਾਲ ਹੈ ਕਿ ਅਸੀਂ ਵਾਹਿਗੁਰੂ ਜੀ ਦੇ ਚਰਨਾਂ ਦਾ ਆਸਰਾ ਕਿਵੇਂ ਲਈਏ, ਜਾਂ ਸਾਡੀ ਜ਼ਿੰਦਗੀ 'ਚ ਆਸਰਾ ਕਿਵੇਂ ਬਣ ਸਕਦਾ? ਸਤਿਗੁਰੂ ਜੀ ਕਹਿੰਦੇ ਉਹ ਤਰੀਕਾ ਹੈ ਸਤਸੰਗਤ ਨਾਲ ਪਿਆਰ ਪਾਓ, ਰੋਜ਼ ਸਤਸੰਗਤ ਕਰਿਆ ਕਰੋ, ਰੋਜ਼ ਗੁਰਬਾਣੀ ਪੜਿਆ ਕਰੋ। ਇੱਕ ਤਾਂ ਆਪਾਂ ਗੁਰੂ ਕੀ ਹਜ਼ੂਰੀ 'ਚ ਬੈਠੇ ਹਾਂ, ਇਹ ਸਤਸੰਗਤ ਹੈ। ਦੇਖੋ ਜੇ ਇੱਥੇ ਨਹੀਂ ਆ ਸਕੀਏ ਆਪਾਂ ਸਤਸੰਗਤ ਨਹੀਂ ਕਰ ਸਕਦੇ। ਘਰ 'ਚ ਹੀ ਪਰਿਵਾਰ ਦੇ ਜੀ ਬੈਠ ਕੇ ਆਪਾਂ ਰੱਬ ਦੀ ਚਰਚਾ ਕਰ ਲਈਏ, ਇਹ ਵੀ ਸਤਸੰਗਤ ਬਣ ਜਾਂਦੀ ਹੈ। ਸਾਨੂੰ ਤਾਂ ਸਾਡੇ ਸਤਿਗੁਰੂ ਜੀ ਨੇ ਇੰਨਾ ਵਧੀਆ ਮਾਰਗ ਦਿੱਤਾ, ਇੱਕ ਸਿੱਖ ਦੋਏ ਸਾਧ ਸੰਗਤ ਪੰਜੀ ਪਰਮੇਸ਼ਰ। ਦੋ ਜਾਣੇ ਵੀ ਕਿਤੇ ਬੈਠ ਜਾਈਏ ਨਾ, ਦੋ ਜਾਣੇ ਰੱਬ ਦੀ ਚਰਚਾ ਕਰ ਲਈ, ਉਹ ਵੀ ਸਤਸੰਗਤ ਬਣ ਜਾਂਦੀ ਹੈ। ਦੋ ਜਾਣੇ, ਦੋ ਜੀ ਘਰ 'ਚ ਬੈਠ ਜਾਣ, ਬੈਠ ਕੇ ਉਹ ਪਰਮਾਤਮਾ ਦੀ ਗੱਲਬਾਤ ਉਹਦੀ ਸਿਫਤ ਸਲਾਹ ਕਰ ਲੈਣ, ਉਹ ਵੀ ਸਤਸੰਗਤ ਹੈ। ਜਦੋਂ ਸਾਡੀ ਸੁਰਤ ਵਾਹਿਗੁਰੂ ਜੀ ਦੇ ਪਿਆਰ ਜੁੜਦੇ, ਵੀ ਸਤਸੰਗਤ ਬਣ ਜਾਂਦੀ ਹੈ। ਇਸ ਕਰਕੇ ਸਾਹਿਬ ਕਹਿੰਦੇ ਸਤਸੰਗਤ ਦੇ ਰਾਹੀਂ ਇਹ ਗੱਲ ਸਹੀ ਹੋਣੀ ਹੈ, ਸਾਡੇ ਅੰਦਰ ਯਕੀਨ ਹੋਣਾ ਹੈ ਕਿ ਪਰਮਾਤਮਾ ਸਰਵ ਵਿਆਪਕ ਹੈ। ਉਹਦੇ ਚਰਨਾਂ ਦਾ ਜਦੋਂ ਆਸਰਾ ਲਵਾਂਗੇ, ਫਿਰ ਸਾਡੇ ਅੰਦਰੋਂ ਦੁਰਮਤ ਮਿਟੇਗੀ, ਫਿਰ ਸਾਡੀ ਜ਼ਿੰਦਗੀ 'ਚ ਜਮ੍ਹਾਂ ਦੀ ਭੀੜ ਖਤਮ ਹੋ ਜਾਏਗੀ, ਉਹਦੇ ਪਿਆਰ ਜੁੜ ਕੇ ਅਸੀਂ ਜ਼ਿੰਦਗੀ ਜਿਹੜੀ ਹੈ ਸਫਲ ਹੋ ਜਾਏਗੀ। ਸਤਿਗੁਰੂ ਜੀ ਮਿਹਰ ਕਰਨ, ਗੁਰੂ ਕੇ ਇਹ ਪਾਵਨ ਅਮੋਲ ਬਚਨ ਸਾਡੇ ਹਿਰਦੇ 'ਚ ਵਸਣ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਪੁਲਚੁੱਕ ਦੀ ਖਿਮਾ ਗਰੀਬ ਨਿਵਾਸ ਸਤਿਗੁਰੂ ਜੀ ਸਮੂਹ ਸੰਗਤਾਂ ਨੂੰ ਆਪਣੇ ਦਰੋਂ ਕਰੋ ਨਾਮ ਬਾਣੀ ਦਾ ਪਿਆਰ ਬਖਸ਼ ਕੇ ਕਰਤਾਰਥ ਕਰਨ। ਪਿਆਰ ਸਹਿਤ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।